सत श्रीकाल गुरमिंदर समद हाजिर है पंजाब नावा दे इस मंच से आप सब का इस्तकबाल है और गल साड़ी बड़े लंबे चिरा तो करीब करीब 20 एपीसोड हो चुके ने जदों दी असी सरकारी कॉलेजों की तर्जमानी करते गैसट फैकल्टिया की गल की थी, ते अज उन्होंने ही पैरल जो होर कॉन्स्टिट्यूट कॉलेज ने जिन्होंने यूनीवर्सिटियां रन कर रही ने उन्होंने गैसट फैकल्टी काम कर रहे हैं वह कहें साडा भी यही दुख है ने असी भी अपनी गल करनी है ये कोई शक नहीं कि पंजाब नावा एक साझा मंच है और हर एक अपने गल रख का पूरा हक हैगा और असी यही गल के दावे से खड़े हाँ कि अपने हक सब नू मिलने चाहिए ने दूसर का हक मार के अपना हक जिता वह गलत आ अपने बनते हक सब नू मिलने चाहिए ने और मौका सब नू बराबर मिलना चाहना चाहिए। बलविंदर जी तुहाडा बहुत स्वागत है पंजाब नावा मंच से। धन्यवाद जी, बहुत बहुत शुक्रिया। बलविंदर तुसी बहुत वड्डा काम कर रहे हो साडी पंजाब दी जवानी नू जिन्हें अगे भविख आ जो देश दा उहनू पढ़ाउण दा उहनू तराशण दा काम तुसी कर रहे हो और बहुत इंपोर्टेंट हो जांदा कि जो नगीनिया ने अगे जाके वड्डे मुल पवाउणे हुंदे ने तां बड़े अच्छे सुनियारां दे हत्थां विचों जाणा चाहीदा तो उह तुसी नगीने तराश रहे हो पर जे नगीने तराश दे सुनियार दे हत्थ नू ही जख्म हो जावे या उदी सेहत ही ठीक ना होवे तां नगीने सही तराश नहीं सकदा मैं ये गल समझदा हैगा। सो कॉन्स्टिट्यूएंट कॉलेज इन्हां बारे सानू दसो भी जो तुसी पढ़ा रहे हो इहदी बैकग्राउंड बारे सानू वेरवा दो ताकि असी अपनी गल अग्गा तोरन तो पहला संगतां मूहरे या दर्शकां मूहरे ये गल क्लीयर कर सकीए कि तुहाडे अस्तित्व की आ तुसी खड़े कित्थे हो सरकारी किवें हो गैर सरकारी किवें हो निजी हो की तुहाडा अस्तित्व की है लोगों को तो बहुत सारे पता ही नहीं होना कि कॉन्स्टिट्यूएंट कॉलेज भी सरकारी कॉलेज ने बट इन्हों का भी एक रूपरेखा हैगी मनमोहन सिंह ने सुपना लिया रूरल डिवेलपमेंट के उपर काम कर लिया एजुकेशन के उपर सानू विस्तार विच दसो बलविंदर। बहुत बहुत शुक्रिया सारे सानू इस मंच से बुलाने वास्ते सानू समा देने वास्ते ते सारे ही प्यारे दर्शक जिहड़े अध्यापक सुन रहे हैं पंजाब नावां दी सारी टीम का बहुत बहुत धन्यवाद। असी कॉन्स्टिट्यूट कॉलेज दे विच गैस्ट फैकल्टी है जिहड़ी उहदे बेस ते उहदे हितां बारे जां उहदे हवाले नाल गल करांगे। ਇਹ ਤੁਹਾਡੇ ਸਵਾਲ ਦੇ ਅਨੁਸਾਰ ਜੋ ਮਤਲਬ ਤੁਸੀਂ ਸਵਾਲ ਪੁੱਛਿਆ ਕਿ ਇਹ ਕਾਲਜ ਕਦੋਂ ਖੋਲ੍ਹੇ ਗਏ ਇਹ ਮਨਮੋਹਨ ਸਿੰਘ ਜੀ ਨੇ ਖੋਲ੍ਹੇ ਸੀ ਉਹਨਾਂ ਦੀ ਸਰਕਾਰ ਵੇਲੇ ਬਣੇ ਸੀ। ਇਹ ਜਿਹੜੇ ਅਬਰਾਡ ਏਰੀਆ ਨੇ ਜਿੱਥੇ ਕਿਸੇ ਦੀ ਪਹੁੰਚ ਨਹੀਂ ਪਛੜੇ ਇਲਾਕੇ ਨੇ ਉਹਨਾਂ ਇਲਾਕਿਆਂ ਦੇ ਮਤਲਬ ਜਿਹੜੇ ਬੰਦੇ ਨੇ ਉਹਨਾਂ ਦੇ ਜਵਾਕ ਨੇ ਉਹਨਾਂ ਨੂੰ ਪੜ੍ਹਾਉਣ ਵਾਸਤੇ ਹਾਇਰ ਐਜੂਕੇਸ਼ਨ ਦੇਣ ਵਾਸਤੇ ਸਸਤੀ ਤੇ ਮਿਆਰੀ ਐਜੂਕੇਸ਼ਨ ਦੇਣ ਵਾਸਤੇ ਇਹ ਕਾਲਜ ਖੋਲ੍ਹੇ ਗਏ ਸੀ। ਇਹ ਪੰਜਾਬ ਦੇ ਵਿੱਚ ਮਤਲਬ ਪੰਜਾਬੀ ਯੂਨੀਵਰਸਿਟੀ ਦੇ ਅੰਡਰ 14 ਕਾਲਜਿਸ ਨੇ और इन्हों 14 कॉलेज के जरा यह रूसा की ग्रांट आती है वो अंतर्गत खोले गए थे। ये शर्त रख ली गई थी कि जे पंजाब के बंदे पंजाब के लोग सानू जगह देंगे तो उत्ते बिल्डिंग असी बना देंगे और अध्यापकों का खर्चा भी असी दे देंगे तो जरा फर्नीचर वह भी असी मतलब मुहैया करवा देंगे। अच्छा वो चलाने वास्ते पंजाब सरकार के अधीन करते अगे पंजाब सरकार ने पंजाबी यूनिवर्सिटियां के अधीन जिहड़ियां हैगियां ये संस्थावां करतीयां ਉਹ ਸੰਸਥਾਵਾਂ ਨੂੰ ਚਲਾਉਂਦੇ ਚਲਾਉਂਦੇ 2011-12 ਦੇ ਵਿੱਚ 14 ਕਾਲਜ ਖੋਲ੍ਹੇ ਗਏ ਸੀਗੇ ਜਿਨ੍ਹਾਂ ਦੇ ਵਿੱਚੋਂ ਇੱਕ ਮਰਜ ਕਰਕੇ ਮਤਲਬ ਕੈਂਪਸ ਤਲਵੰਡੀ ਦੇ ਵਿੱਚ ਮਿਲਾ ਦਿੱਤਾ ਗਿਆ। ਇਹਨਾਂ ਦੀ 1.5 ਕਰੋੜ ਦੇ ਲਗਭਗ ਮਤਲਬ ਜਿਹੜੀ ਹੈਗੀ ਹੈਗੀ 150 ਕਰੋੜ ਦੇ ਲਗਭਗ ਜਿਹੜੀ ਗ੍ਰਾਂਟ ਆ ਸਰਕਾਰ ਦਿੰਦੀ ਆ ਰੂਸਾ ਦੇ ਤਹਿਤ। ਅਸੀਂ ਵੀ ਮਤਲਬ ਜਿਹੜੇ ਹੈਗੇ ਆ ਕਲੀਅਰ ਕਰ ਦਿਓ ਕੇਂਦਰ ਸਰਕਾਰ सारे बंदयां ने अपलाई कीता अपलाई करके ये पैनल बनाया गया यूनिवर्सिटी के नुमाइंदे बैठे सी सबजैक्ट एक्सपर्ट बैठे सी साडे मुखी ਸਾਡੇ ਜਿਹੜੇ ਕਾਲਜਾਂ ਦੇ ਪ੍ਰਿੰਸੀਪਲ ਨੇ ਉਹ ਵਿੱਚ ਬੈਠੇ ਸੀ ਸਾਰਿਆਂ ਦੇ ਮਤਲਬ ਜਿਹੜਾ ਹਵਾਲੇ ਨਾਲ ਇਹ ਇੰਟਰਵਿਊ ਜਿਹੜੀਆਂ ਗੈਸਟ ਫੈਕਲਟੀ ਦੀਆਂ ਲਈਆਂ ਗਈਆਂ। ਉਸ ਤੋਂ ਬਾਅਦ ਮੈਰਿਟ ਬਣੀ ਮੈਰਿਟ ਦੇ ਵਿੱਚ ਆਏ ਬੰਦੇ ਜਿਹੜੇ ਉਹ ਸਿਲੈਕਟ ਕਰਕੇ ਯੂਨੀਵਰਸਿਟੀ ਅਥਾਰਟੀ ਕੋਲ ਭੇਜੇ ਗਏ ਇਹਨਾਂ ਨੇ ਸਾਈਨ ਕੀਤੇ ਕਿ ਹਾਂ ਭਾਈ ਹੁਣ ਜੇ ਇਹ ਮੈਰਿਟ ਦੇ ਵਿੱਚ ਆਇਆ ਤਾਂ ਇਹਨਾਂ ਨੂੰ ਜੁਆਇਨ ਕਰਵਾ ਲਿਆ। ਉਸ ਤੋਂ ਬਾਅਦ ਅਸੀਂ ਕਾਲਜ ਗਏ ਜੁਆਇਨਿੰਗ ਰਿਪੋਰਟ ਲਿਖੀ ਫਿਰ ਸਾਡੀ ਮਤਲਬ ਉਸ ਰਜਿਸਟਰ 'ਤੇ ਹਾਜ਼ਰੀ ਪਈ। ਇਹ ਅਸੀਂ ਜਿਹੜੇ ਕੰਸਟੀਟਿਊਟ ਕਾਲਜਾਂ ਦੇ ਵਿੱਚ ਲਗਭਗ 180-90 ਦੇ ਲਗਭਗ ਅਸੀਂ ਗੈਸਟ ਫੈਕਲਟੀ ਅਧਿਆਪਕ ਹਾਂ ਸਾਰੇ ਦੇ ਸਾਰੇ ਨੈੱਟ ਕਲੀਅਰ ਆ ਵਿੱਚੋਂ ਜੇ ਆਰ ਐਫ ਛੱਡ ਕੇ ਵੀ ਕਈਆਂ ਨੇ ਜੁਆਇਨ ਕਰ ਲਿਆ। ਅਸੀਂ ਆਪ ਪੀ ਐਚ ਡੀ ਕਰੀ ਬੈਠੇ ਹਾਂ ਮੈਂ ਆਪ ਮਤਲਬ ਜਿਹੜੀ ਹੈਗੀ ਆ 5-7 ਸਾਲ ਲੱਗ ਗਏ ਪੀ ਐਚ ਡੀ ਕੀਤੀ ਹੈਗੀ ਅਤੇ ਮੇਰੀਆਂ 6 ਕਿਤਾਬਾਂ ਹੋ ਗਈਆਂ
ਤੇ 15 20 ਪੇਪਰ ਵੀ ਲਿਖੇ ਹੋਏ ਆ ਜਿਹੜੇ ਮੈਂ ਜੇ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਇਹ ਮੇਰਾ ਜੀ PhD ਦਾ ਥੀਸਿਸ ਹੈ। ਇਹ ਤੋਂ ਬਾਅਦ ਮਤਲਬ ਇਹ ਜਿਹੜੀਆਂ ਮੇਰੀਆਂ ਕਿਤਾਬਾਂ ਗੀਆਂ ਪੰਜਾਬੀ ਰੰਗਮੰਚ ਵਿਭਿੰਨ ਪਸਾਰ, ਇਹ ਤੋਂ ਬਾਅਦ ਪੰਜਾਬੀ ਨਾਟਕ ਵਿਭਿੰਨ ਪਸਾਰ, ਤੇ ਇਸ ਤੋਂ ਬਾਅਦ ਜਿਹੜੀ ਹੈਗੀ ਆ ਪੰਜਾਬੀ ਰੰਗਮੰਚ ਦੀ ਜਿਹੜੀ ਕਲਾ ਜਿਹੜੀ ਤੇ ਪੰਜਾਬੀ ਰੰਗਮੰਚ, ਇਹ ਤਿੰਨ ਕਿਤਾਬਾਂ ਮੇਰੀਆਂ ਆਪਣੀਆਂ ਨੇ। ਇਸ ਤੋਂ ਬਾਅਦ ਜਿਹੜੀਆਂ ਹੈਗੀਆਂ ਇਹ ਕਿਤਾਬ ਟੋਨੀ ਬਾਤਸ ਦੇ ਨਾਟਕ ਨੇ ਜਿਹੜੇ ਮਤਲਬ ਬਠਿੰਡੇ ਦੇ ਵੱਡੇ ਰੰਗਕਰਮੀ ਹੋਇਆ ਉਹਨਾਂ ਦੇ ਸੰਪਾਦਿਤ ਕੀਤੇ ਆ, ਉਹਨਾਂ ਨੇ ਅਨੁਵਾਦ ਕੀਤੇ ਸੀਗੇ। ਇਸ ਤੋਂ ਬਾਅਦ ਰੰਗਮੰਚ ਦੀ ਵਰਕਸ਼ਾਪ ਕਿਵੇਂ ਲਾਈ ਦੀ ਆ, ਇਹ ਪੰਜਾਬੀ ਦੇ ਵਿੱਚ ਪੰਜਾਬੀ ਸਾਹਿਤ ਦੇ ਵਿੱਚ ਮੈਨੂੰ ਲੱਗਦਾ ਕਿ ਪਹਿਲੀ ਕਿਤਾਬ ਆ ਗਈ ਕਿ ਕਦੇ ਵੀ ਨਹੀਂ ਕਿਸੇ ਨੇ ਦੱਸਿਆ ਕਿ ਥੀਏਟਰ ਦੀ ਵਰਕਸ਼ਾਪ ਕਿਵੇਂ ਲਾਈ ਦੀ ਆ। ਇਸ ਤੋਂ ਬਾਅਦ ਮਤਲਬ ਕਿੰਨੀਆਂ ਕੁ ਗਣਾਈਏ ਕਿ ਮਤਲਬ ਥੱਕ ਜਾਂਦੇ ਹਾਂ ਕਿ ਕਿੰਨੇ ਕੁ 20-25 ਪੇਪਰ ਜਿਹੜੇ ਹੈਗੇ ਆ ਗਏ ਇਹਨਾਂ ਕਿਤਾਬਾਂ ਦੇ ਵਿੱਚ ਸਾਡੇ ਲੱਗੇ ਹੋਇਆ, ਐਡਾ ਢੇਰ ਲੱਗ ਜਾਂਦਾ ਕਿ ਪੰਜਾਬ ਸਰਕਾਰ ਜਿਹੜੀ ਕਹਿ ਰਹੀ ਹੈਗੀ ਇਹ ਤੋਂ ਬਾਅਦ ਜਿਹੜੇ ਆ ਪਰਾਂ ਪਏ ਹੈਗੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਦੱਸੀਏ ਕਿ ਜੇ ਗਵਰਨਮੈਂਟ ਕਾਲਜਾਂ ਦੀ ਗੈਸਟ ਫੈਕਲਟੀ ਨਾਲ ਅਸੀਂ ਗੱਲ ਕਰੀਏ ਤਾਂ ਮਤਲਬ ਸਾਡੀ ਇਹ PhD ਇਹ 15-20 ਕਿਤਾਬਾਂ ਜਿਹੜੀਆਂ ਹੈਗੀਆਂ ਉਹਨਾਂ ਨੇ ਮਤਲਬ ਮਾਇਨਾ ਹੀ ਨਹੀਂ ਸਾਨੂੰ। ਮਤਲਬ ਜੇ ਇਹ ਅਸੀਂ ਸੋਚੀਏ ਕਿ ਗੈਸਟ ਫੈਕਲਟੀ ਜਿਹੜੀ ਕਾਲਜ ਦੀ ਆ ਉਹਨਾਂ ਨੂੰ 5 ਨੰਬਰ ਵੀ ਦੇਤੇ, ਉਹਨਾਂ ਨੂੰ ਐਕਸਪੀਰੀਅੰਸ ਵੀ ਦੇਤਾ, ਉਹਨਾਂ ਨੂੰ ਇਹ ਵੀ ਮਤਲਬ ਜਿਹੜਾ ਹੈਗਾ ਭਰੋਸਾ ਦਵਾਇਆ ਜਾ ਰਿਹਾ ਕਿ ਤੁਸੀਂ ਸਿਕਿਓਰ ਹੋ। ਹੁਣ ਜੇ ਅਸੀਂ ਆਪਣਾ ਮਤਲਬ ਜਿਹੜਾ ਹੈਗਾ ਅਸਤਿਤਵ ਲੈ ਕੇ ਇੱਥੇ ਚੱਲਦੇ ਹਾਂ, ਅਸੀਂ ਵੀ PhDਆਂ ਕੀਤੀਆਂ, ਅਸੀਂ ਵੀ ਪੰਜਾਬ ਦੇ ਲੋਕ ਹਾਂ, ਅਸੀਂ ਵੀ ਨੈੱਟ ਕਲੀਅਰ ਕੀਤਾ, ਅਸੀਂ ਵੀ ਕਿਤਾਬਾਂ ਲਿਖੀਆਂ, ਅਸੀਂ ਪੜ੍ਹਾਉਣ ਵਾਸਤੇ ਹੀ ਇਹ ਸਾਰਾ ਕੁਛ ਕੀਤਾ, ਔਰ ਓਨੀਆਂ ਹੀ ਫੀਸਾਂ ਭਰੀਆਂ ਜਿੰਨੀਆਂ ਸਰਕਾਰ ਨੇ ਕਿਹਾ, ਉਹੀ ਸਿਲੇਬਸ ਪੜ੍ਹਿਆ ਜੋ ਇਹਨਾਂ ਨੇ ਡਿਸਾਈਡ ਕੀਤੇ, ਉਹੀ PhDਆਂ ਕੀਤੀਆਂ ਜੋ ਇਹਨਾਂ ਦੀ ਅਥਾਰਟੀ ਨੇ ਇਹਨਾਂ ਦੇ ਸਾਰੇ ਪੈਨਲ ਨੇ ਡਿਸਾਈਡ ਕੀਤੇ, ਔਰ 7-8 ਸਾਲ ਜ਼ਿੰਦਗੀ ਦੇ ਲਾ ਦੇਣੇ, 15-20 ਲੱਖ ਰੁਪਇਆ ਲਾ ਦੇਣਾ ਔਰ ਜ਼ਿੰਦਗੀ ਦਾ ਗੋਲਡਨ ਪੀਰੀਅਡ ਇਸ ਕੰਮ ਵਾਸਤੇ ਐਕਸਪਰਟ ਬਣਨ ਵਾਸਤੇ ਲਾ ਦੇਣਾ ਔਰ PhD ਦਾ ਕੋਈ ਨੰਬਰ ਨਹੀਂ ਗਿਣਿਆ ਜਾ ਰਿਹਾ, ਇਹ ਕਿਤਾਬਾਂ ਦਾ ਕੋਈ ਨੰਬਰ ਨਹੀਂ ਗਿਣਿਆ ਜਾ ਰਿਹਾ, ਤਾਂ ਉਦੋਂ ਜਾ ਕੇ ਇੱਕ ਅੱਧਾ ਸਵਾਲ ਮਨ ਵਿੱਚ ਜ਼ਰੂਰ ਆਉਂਦਾ ਵੀ ਇਹ ਸਰਕਾਰ ਕਿਤੇ ਦੋਗਲੀ ਨੀਤੀ ਤਾਂ ਨਹੀਂ ਖੇਡ ਰਹੀ ਵੀ ਆਪਾਂ ਐਵੇਂ ਦੇ ਕਰ ਦਿੰਦੇ ਹਾਂ। ਇਹ ਤਾਂ ਫਿਰ ਇੱਕ ਹਿਸਾਬ ਨਾਲ ਜੇ ਤੁਸੀਂ ਇੱਕ ਵਰਗ ਨੂੰ ਤੁਸੀਂ 5 ਨੰਬਰ ਵੀ ਦੇ ਰਹੇ ਹੋ, ਐਕਸਪੀਰੀਅੰਸ ਵੀ ਦੇ ਰਹੇ ਹੋ, ਉਹਦੇ ਨੰਬਰ ਵੀ ਦੇ ਰਹੇ ਹੋ, ਤਾਂ ਫਿਰ ਇਹ ਤਾਂ Article 14 ਦੀ ਉਲੰਘਣਾ ਹੋ ਗਈ, ਤਾਂ ਫਿਰ ਸਮਾਨਤਾ ਦਾ ਅਧਿਕਾਰ ਤਾਂ ਹੋਈ ਨਹੀਂ। ਇੱਕ ਪਾਸੇ ਤੁਸੀਂ ਪਬਲਿਕ ਜਿਹੜੀ ਹੈਗੀ ਆ ਐਡਵਰਟੀਜਮੈਂਟ ਦੇ ਰਹੇ ਹੋ ਕਿ ਸਾਰੇ ਬੰਦੇ ਅਪਲਾਈ ਕਰੋ, ਔਰ ਤੁਸੀਂ ਇੱਕ ਵਰਗ ਨੂੰ ਕਹਿ ਰਹੇ ਹੋ ਕਿ ਭਾਈ ਤੁਹਾਨੂੰ ਇਹ ਵੀ ਦੇਵਾਂਗੇ ਇਹ ਵੀ ਦੇਵਾਂਗੇ, ਫਿਰ ਉਹਨਾਂ ਇਕੱਲਿਆਂ ਵਾਸਤੇ ਕੱਢ ਲੈਂਦੇ, ਅਸੀਂ PhD ਸਾਡੀਆਂ ਬੰਦ ਕਰ ਦਿਓ, ਅਸੀਂ ਨਹੀਂ ਕਰਦੇ ਜੀ, ਇਹਨਾਂ ਆਧਾਰ ਤੇ ਤੁਸੀਂ ਉਹ ਕਰਨਾ। ਤਾਂ ਇਸ ਕਰਕੇ ਇੱਕ ਪੜ੍ਹੇ ਲਿਖੇ ਵਰਗ ਨੂੰ ਉੱਚਤਮ ਡਿਗਰੀਆਂ ਜਿਹੜੇ ਹਾਸਲ ਕਰੀ ਬੈਠੇ ਆ ਉਹਨਾਂ ਦੇ ਮਨ ਨੂੰ ਠੇਸ ਜ਼ਰੂਰ ਲੱਗੀ ਆ ਕਿ ਅਸੀਂ ਇਹ ਤੇ 5-7 ਸਾਲ ਵੀ ਕਾਹਦੇ ਵਾਸਤੇ ਲਾਏ, 15-20 ਲੱਖ ਰੁਪਇਆ ਵੀ ਕਾਹਦੇ ਵਾਸਤੇ ਲਾਇਆ, ਔਰ ਜ਼ਿੰਦਗੀ ਦਾ ਗੋਲਡਨ ਪੀਰੀਅਡ ਜੇ ਦਿੱਤਾ ਤਾਂ ਉਹ ਕਾਹਦੇ ਵਾਸਤੇ ਦਿੱਤਾ। ਰਹੀ ਗੱਲ ਕਿ ਅਸੀਂ ਕੰਸਟੀਟਿਊਟ ਕਾਲਜਾਂ ਦੇ ਵਿੱਚ ਪੜ੍ਹਾ ਰਹੇ ਹਾਂ ਔਰ ਸਾਡੇ ਕੰਸਟੀਟਿਊਟ ਕਾਲਜਾਂ ਜੇ ਪੰਜਾਬੀ ਯੂਨੀਵਰਸਿਟੀ ਦੇ ਕੰਸਟੀਟਿਊਟ ਕਾਲਜਾਂ ਦੀ ਗੱਲ ਕਰਦੇ ਹਾਂ ਤਾਂ ਇਸ ਵਿੱਚ 180-90 ਦੇ ਵਿੱਚੋਂ ਲਗਭਗ 60% ਬੰਦੇ ਨੈੱਟ ਪਾਸ ਆ, ਕੁਛ JRFBC ਜਿਹੜੇ ਛੱਡ ਕੇ ਇੱਧਰ ਆ ਗਏ, ਔਰ 40% ਬੰਦਿਆਂ ਨੇ ਘੱਟੋ ਘੱਟ 35-40% ਬੰਦਿਆਂ ਨੇ PhD ਦੀ ਡਿਗਰੀ ਕੀਤੀ ਹੋਈ ਆ ਔਰ ਉਹਨਾਂ ਦੀਆਂ ਕਿਤਾਬਾਂ ਵੀ ਆਈਆਂ ਹੋਈਆਂ ਵੱਖ ਵੱਖ ਮੈਗਜ਼ੀਨਾਂ ਦੇ ਵਿੱਚ, ਕਿਤਾਬਾਂ ਦੇ ਵਿੱਚ ਉਹਨਾਂ ਦੇ ਪੇਪਰ ਛਪੇ ਹੋਏ ਆ ਔਰ ਉਹ ਬੰਦੇ ਇੱਕ ਕ੍ਰੀਮੀ ਲੇਅਰ ਦੇ ਬੰਦੇ ਕੰਸਟੀਟਿਊਟ ਕਾਲਜਾਂ ਦੇ ਵਿੱਚ ਪੜ੍ਹਾ ਰਹੇ ਆ ਔਰ ਹਾਲ ਸਾਡਾ ਵੀ ਉਹੀ ਆ। ਹੁਣ ਜੇ ਅਸੀਂ ਪੰਜਾਬੀ ਯੂਨੀਵਰਸਿਟੀ ਦੀ ਅਥਾਰਟੀ ਕੋਲ ਜਾਂਦੇ ਹਾਂ ਵੀ ਸਾਨੂੰ ਜੀ ਰੈਗੂਲਰ ਕਰੋ, ਸਾਨੂੰ ਜੀ ਘੱਟੋ ਘੱਟ ਕੰਟਰੈਕਟ ਤੇ ਤਾਂ ਕਰ ਲਓ, ਸਾਨੂੰ ਜੇ 12 ਮਹੀਨੇ ਹੀ ਕਰ ਲਓ ਹੋਰ ਨਹੀਂ ਤਾਂ, ਔਰ ਸਾਡਾ ਸਿਸਟਮ ਕੀ ਹੈ ਕਿ ਸਾਨੂੰ ਸਾਲ ਦੇ ਵਿੱਚ 6-7 ਮਹੀਨੇ ਸਮੈਸਟਰਾਂ ਦੇ ਵਾਈਜ਼ ਜਿਹੜਾ ਹੈਗਾ ਪੜ੍ਹਾਉਣ ਨੂੰ ਬੁਲਾਇਆ ਜਾਂਦਾ ਔਰ ਉਸ ਤੋਂ ਬਾਅਦ ਕਹਿ ਦਿੱਤਾ ਜਾਂਦਾ ਚਲੋ ਭਾਈ ਤੁਸੀਂ ਘਰੇ। ਹੁਣ ਇੰਨੀਆਂ ਡਿਗਰੀਆਂ ਕਰਕੇ ਅੱਧੀ ਉਮਰ ਲਾ ਕੇ ਜਦੋਂ ਬੰਦੇ ਨੂੰ ਇਹ ਕਹਿ ਦਿੱਤਾ ਜਾਵੇ ਭਾਈ ਹੁਣ ਸਮੈਸਟਰ ਖਤਮ ਆ ਤੁਸੀਂ ਨਾ ਆਇਓ, ਉਦੋਂ ਫਿਰ ਬੰਦੇ ਨੂੰ ਪਤਾ ਹੁੰਦਾ ਵੀ ਉੱਥੇ ਕੀ ਬੀਤਦੀ ਆ ਔਰ ਇਹ ਅਥਾਰਟੀ ਨੂੰ ਨਹੀਂ ਫੀਲ ਕੀਤਾ ਹਾਲੇ ਤੱਕ, ਨਾ ਇਹਨਾਂ ਨੇ ਕਦੇ ਕੀਤਾ, ਔਰ ਰਹਿੰਦੀ ਖੁੰਦੀ ਗੱਲ ਜਿਹੜੀ ਫਿਰ ਕਸਰ ਕੱਢਦੇ ਆ ਇੰਨੇ ਪੜ੍ਹੇ ਲਿਖੇ ਵਰਗ ਦੀ, ਮਤਲਬ ਤਨਖਾਹਾਂ ਵੀ ਟਾਈਮ ਨਾਲ ਨਹੀਂ ਦੀ ਔਰ ਉਹਦੇ ਵਾਸਤੇ ਬਹੁਤ ਸਾਰੇ ਬਹਾਨੇ ਹੁੰਦੇ ਆ। ਇੱਕ ਬੰਦੇ ਨੂੰ 30,000 ਰੁਪਇਆ ਦਿੰਦੇ ਆ ਸਾਡੇ ਔਰ ਉਹ ਵੀ ਲਮਕਾ ਕੇ 6-6 ਮਹੀਨਿਆਂ ਬਾਅਦ ਦਿੰਦੇ ਆ ਔਰ ਫਿਰ ਬੰਦੇ ਨੂੰ ਕੀ ਫੀਲ ਹੁੰਦਾ ਇਹ ਬੰਦਾ ਹੀ ਜਾਣਦਾ। ਔਰ ਸਾਡੀ ਬੇਰੁਜ਼ਗਾਰੀ, ਤੁਸੀਂ ਇੱਕ ਸਵਾਲ ਕੀਤਾ ਸੀ ਕਿ ਜਦੋਂ ਹੀਰੇ ਨੂੰ ਤਰਾਸ਼ਣ ਵਾਲਾ ਮਤਲਬ ਜਿਹੜਾ ਹੈਗਾ ਉਹਦੇ ਜ਼ਖਮ ਹੋ ਜਾਣ, ਇੱਥੇ ਇਕੱਲੇ ਹੱਥਾਂ ਤੇ ਜ਼ਖਮ ਨਹੀਂ, ਇੱਥੇ ਮਨਾਂ ਤੇ ਵੀ ਜ਼ਖਮ, ਇੱਥੇ ਦਿਲਾਂ ਤੇ ਵੀ ਜ਼ਖਮ ਆ। ਇਹ ਤਾਂ ਸਾਡੀ ਮਤਲਬ ਜਿਹੜੇ ਹਿਸਾਬ ਨਾਲ ਇਹਨਾਂ ਨੇ ਸਾਡੀ ਇਹ PhD ਗਿਣੀ ਨਹੀਂ ਤਾਂ ਉਹਦੇ ਵਿੱਚ ਤਾਂ ਸਾਡੀ ਪੜ੍ਹਾਈ ਦੇ ਵੀ ਜ਼ਖਮ ਹੋ ਗਏ, ਸਾਡੀਆਂ PhD ਤੇ ਥੀਸਿਸਾਂ ਦੇ ਵੀ ਜ਼ਖਮ ਹੋ ਗਏ ਔਰ ਇਹ ਜ਼ਖਮ ਬੜੇ ਅੱਲੇ ਹੋਏ
और ये बहुत दुखदाई फील हो रहा। मैं कला नहीं, मैं सारे पढ़े लिखे वर्ग की मतलब ये फीलिंग थोनू दस रहा। और जेडे हिसाब नाल मतलब एक क्लीयर कर दिता गया कि टैसट ही आ, जे टैसट ही सी, जे टैसट नाल ही इन्होंने मतलब वो करनिया सी फिर पी एच डी डिग्रियां करन दी ऑप्शन नहीं देनिया चाहीदियां सी, ताकि असीं अपना वो समा होर पासे ला लैंदे। जेडे असीं कॉन्स्टिट्यूट कॉलेज दे, हां जी हां जी हाँ, तुसी ने जारी रखो गल, जदों पूरी होगी तुसी मैनूं उदों कहो, मैं उदों दखल दऊंगा। हाँ जी, असीं जे हुण असीं दो पासे फस गए गेस्ट फैकल्टी, सरकार दे विच जे असीं पोस्ट आउंदी आ तां उहदे च साडा एक्सपीरियंस नहीं गिणिया जांदा, क्योंकि कट के तीन तीन महीने चार चार महीने दे सेमेस्टर वाइज दिंदे आ, ते उहदे विच जदों यूजीसी कहिंदी आ कि तुसीं साढ़े चार महीने दा जिहड़ा हैगा उह घट्टो घट्ट तुहाडा काउंट कर लिया जाऊगा, तां इह साढ़े कॉलेजां दी अथॉरिटी है जिहड़ी, तां उह उहदे विचों किसे नूं सवा चार महीने दा एक्सपीरियंस दे दिंदे आ, किसे नूं चार महीने दा दे रहे आ, और जदों इसे यूनिवर्सिटी ने मतलब पोस्टां कढ़नियां तां इहनां ने वी साडा एक्सपीरियंस नहीं काउंट करना। इथों तक के असी गैसट फैकल्टी वाले कंस्टीट्यूट कॉलेज वाले बंदे आ जिहड़े ना सानू टाइम नाल पैसा, ना सानू मतलब जिहड़े हैगी हैगी एक्सपीरियंस टाइम नाल, मतलब इन्हां दुखांतां दे विचों टाइम चाहीदा पूरा। ईवन के सानू कहा जांदा है लैक्चर बेसिस ने, ईवन के बजट दे विच जिहड़ी मद बनाई गई है वह गैसट फैकल्टी मद आ, और ये पता नहीं किवें कितों डर गए जां की इन्हां दे मन विच आया कि गैसट फैकल्टी शब्द तों ही बहुत डरन लग गए। वो चीजा जिहड़ियां हैगियां कि सानू कहिंदे कि तुसीं गैसट फैकल्टी है ही नहीं, लैक्चर बेस आ, लैक्चर बेस आ, तां इक लैक्चर बेस आ और इक लैक्चर बेस फैकल्टी आ। लैक्चर बेस मीनस कि लैक्चर लाओ घरे आओ, और साडे हैगा फैकल्टी के सारे कॉलेजां दे विच गैसट फैकल्टी है जिहड़ी 14 कॉलेजां दे विच कॉन्स्टीट्यूट दे विच 3 बजे तक 2:30 बजे तक सारे बंदे जिन्ना भी कॉलेज का टाइम आ टाइम शड्यूल दे अकॉर्डिंग सारे उन्ना टाइम रहिंदे आ। इस तों बिना सैमीनारां दे विच NSS दे विच मतलब जिन्नियां भी कॉलेज दीआं गतिविधियां हुंदियां, एथलैटिक मीटिंग होई, सैमीनार होए, आ फैसटिवल होके हटिया, साडे बंदे ने आप मतलब थिएटरिकल आइटमां ते मतलब सारी कुछ तैयार करवाया, तां उदों फिर गैसट फैकल्टी है जिहड़ी उदों उह साल ओवर फैकल्टी हुंदी हैगी। जे पैसे देणे आगे तनखाह देणी आ जां उहनां दीआं मंगां पूरी करनिया, ईवन के साडे आई कार्ड तक भी गैसट फैकल्टी दे साडे बना के नहीं दिते जांदे, इत्ते भी 100-100 ऑब्जेक्शन साडी मतलब मानयोग अथॉरिटी नूं हुंदे आ। मतलब इन्ना क डर लग्गिया साढ़े 80% जिहड़े बंदे, साढ़े 75 जने कॉन्स्टीट्यूट कॉलेजां दे जिहड़े हैगे आ कॉन्ट्रैक्ट ते ने, 70 तों लैके 75 दे विच ही जिहड़े रैगूलर ने, और 180 जने असीं आ जिहड़े मतलब सारे कॉलेजां दा वर्कलोड। कई कॉलेज तां इहो जिहा उत्थे कोई भी बंदा रैगूलर नहीं, कल्ली गैसट फैकल्टी आ, कल्ली गैसट फैकल्टी 30,000 लै के बंदे कॉलेज चला के यूनिवर्सिटी नूं मतलब इन्नी फीड कर रहे हैगे। उत्थे एक जे प्रिंसीपल भी नहीं हैगा, इंचार्ज ला दिता जांदा, वह भी 2-4 दिनों वास्ते उत्थे जाऊगा, बाकी उहदी ज्वाइनिंग ते सारा कुछ पिछले कॉलेज ही आ। तां इस हालात दे विच जे इन्नियां योगदान नहीं देख रही अथॉरिटी, तां सानूं मतलब उदों बहुत दुख हुंदा कि सरकार भी जिहड़ी हैगी हैगी उधर साडा एक्सपीरियंस भी नहीं मन्निया उहनां ने, उधर साडा मतलब जिहड़ा हैगा PhDs भी नहीं मन्नियां। ਤਾਂ ਇਸ ਕਰਕੇ ਵੀ ਜੇ ਯੂਨੀਵਰਸਿਟੀ ਕੋਲ ਜਾਂਦੇ ਹਾਂ ਤਾਂ ਉੱਧਰੋਂ ਵੀ ਸਾਨੂੰ ਕੁਛ ਨਹੀਂ ਮਿਲਦਾ, ਸਰਕਾਰ ਵੱਲੋਂ ਵੀ ਨਹੀਂ ਮਿਲਦਾ, ਤਾਂ ਇਸ ਕਰਕੇ ਸਾਨੂੰ ਇਹ ਫੀਲ ਹੁੰਦਾ ਕਿ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਇੱਕ ਮੰਚ ਦਿੱਤਾ, ਸਾਡੀ ਫਰਿਆਦ ਸੁਣੀ, ਅਤੇ ਮੈਂ 180 ਬੰਦਿਆਂ ਦੇ ਦਿਲਾਂ ਦੀ ਗੱਲ ਤੁਹਾਡੇ ਨਾਲ ਸ਼ੇਅਰ ਕਰ ਸਕਿਆ ਅਤੇ ਸਾਡੇ ਦਰਸ਼ਕਾਂ ਨਾਲ ਸ਼ੇਅਰ ਕਰ ਸਕਿਆ। ਧੰਨਵਾਦ ਬਲਵਿੰਦਰ, ਬਹੁਤ ਵੱਡੀ ਗੱਲ ਕਹੀ ਹੈ ਤੁਸੀਂ। ਮਤਲਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਹੁਣ ਜਿਸ ਤਰ੍ਹਾਂ ਦੇ ਆਏ ਨੇ, ਡਾਕਟਰ ਅਰਵਿੰਦ, ਉਹਨਾਂ ਦੀ ਛਵੀ ਬੜੀ ਇਮਾਨਦਾਰ, ਬਹੁਤ ਵੱਡੀ ਸੋਚ ਵਾਲੇ ਮਾਲਕ ਨੇ, ਔਰ ਇੱਕ ਸਾਇੰਟਿਸਟ ਆ ਜਿਹਦਾ ਕੰਮ ਹੀ ਹੱਲ ਕੱਢਣਾ ਹੁੰਦਾ, ਕਿਉਂਕਿ ਸਾਇੰਸਦਾਨ ਜਿਹੜੀ ਇਜ਼ਾਦ ਕਰਦੇ ਨੇ ਉਹਦਾ ਮਤਲਬ ਇਹ ਹੁੰਦਾ ਕਿ ਸਮਾਜ ਲਈ, ਧਰਤੀ ਲਈ ਕੋਈ ਵੱਡੇ ਹੱਲ ਕੱਢੇ ਜਾਣ, ਹੈ ਨਾ, ਵੱਡੀਆਂ ਵਿਵਸਥਾ ਬਣਾਈਆਂ ਜਾਣ। ਅਤੇ ਉਹਨਾਂ ਨਾਲ ਤੁਸੀਂ ਇਹ ਗੱਲ ਨਹੀਂ ਕੀਤੀ ਕਿ ਸਾਨੂੰ ਘੱਟੋ ਘੱਟ ਪੱਕੇ ਤਾਂ ਕਰੋ, ਜਾਂ ਰੈਗੂਲਰ ਤਾਂ ਕਰੋ, ਜਾਂ ਕੰਟਰੈਕਟ 'ਤੇ ਤਾਂ ਕਰੋ, ਵੀ ਤੁਸੀਂ ਤਾਂ ਸਰਕਾਰੀ ਹੁੰਦੇ ਹੋਏ ਵੀ ਮਤਲਬ ਤੁਸੀਂ ਕੀ ਕਹਿੰਦੇ ਨੇ ਅਨਾਥ ਬੱਚਿਆਂ ਵਾਂਗੂ ਘੁੰਮ ਰਹੇ ਹੈਗੇ ਹੋ। ਮੈਨੂੰ ਸਮਝ ਨਹੀਂ ਆ ਰਿਹਾ ਵੀ ਤੁਸੀਂ ਲੋਕ ਸਰਕਾਰੀ ਨਹੀਂ ਹੈਗੇ, ਯੂਨੀਵਰਸਿਟੀਆਂ ਪੋਸਟਾਂ ਨਹੀਂ ਕੱਢਣਗੀਆਂ, ਸਰਕਾਰ ਕੱਢੂਗੀ, ਸਰਕਾਰ ਕੱਢੂਗੀ ਤੇ ਉਹਦੇ ਵਿੱਚ ਵੀ ਤੁਹਾਡੇ ਐਕਸਪੀਰੀਅੰਸ ਨਹੀਂ ਜੁੜੂਗਾ। ਮਤਲਬ ਇਹ ਤਾਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਦਿਲ ਨੂੰ ਹਿਲਾ ਦੇਣ ਵਾਲੀ ਤੁਹਾਡੀ ਖਬਰ ਹੈਗੀ ਆ ਕਿ ਤੁਹਾਡਾ ਕੋਈ ਵਾਲੀ ਵਾਰਸ ਹੀ ਨਹੀਂ ਹੈਗਾ। ਕੀ ਹੈਗਾ ਵਾਈਸ ਚਾਂਸਲਰ ਦਾ ਕੀ ਪੱਖ ਹੈ ਇਹਦੇ ਤੋਂ? ਮਤਲਬ ਅਸੀਂ ਬਹੁਤ ਵਾਰੀ ਇਹਨਾਂ ਨੂੰ ਮਿਲੇ ਹਾਂ, ਅਥਾਰਟੀ ਨੂੰ ਆਪਣੀਆਂ ਸਮੱਸਿਆਵਾਂ ਦੱਸੀਆਂ, ਲਿਖਤੀ ਦੱਸਿਆ, ਫਾਈਲਾਂ ਬਣਾ ਬਣਾ ਕੇ ਦਿੱਤੀਆਂ। ਮਤਲਬ ਪਤਾ ਨਹੀਂ ਕਿਉਂ ਮਤਲਬ ਇਹ ਸਾਡੇ ਪ੍ਰਤੀ ਇਹੋ ਜਿਹਾ ਮਤਲਬ ਵਤੀਰਾ ਰੱਖ ਰਹੀ ਆ ਅਥਾਰਟੀ। ਅਸੀਂ ਪਹਿਲਾਂ ਵਾਲੇ ਮਤਲਬ ਜਿਹੜੇ ਹੈਗੇ ਆ BS ਘੁੰਮਣ ਸਾਹਿਬ ਨੂੰ ਮਿਲੇ ਸੀਗੇ, ਔਰ 23 ਦਿਨ ਅਸੀਂ ਧਰਨਾ ਲਾਇਆ, ਔਰ ਮੇਰੀ ਜ਼ਿੰਦਗੀ ਦਾ ਇਹ ਸਭ ਤੋਂ ਵੱਡਾ ਧਰਨਾ ਸੀ ਕਿ ਅਸੀਂ ਦੀਵਾਲੀ ਵੇਲੇ ਵੀ ਪਰਿਵਾਰਾਂ ਸਮੇਤ ਇੱਥੇ VC ਆਫਿਸ ਦੇ ਵਿੱਚ ਬੈਠੇ ਸੀ, ਦੀਵਾਲੀ ਸਾਡੀ ਇੱਥੇ ਸੀ, ਔਰ ਰਾਤ ਨੂੰ ਜਦੋਂ VC ਦਫ਼ਤਰ ਦੇ ਗਏ
ਤਾਂ ਮਤਲਬ ਉਹ ਸਾਰਾ ਰਾਉਂਡ ਮਤਲਬ ਮੈਨੂੰ ਯਾਦ ਆ ਕਿ ਸਾਡੀ ਦੀਵਾਲੀ ਉਹ ਜਿਹੀ ਲੰਘੀ ਸੀ। ਇਸ ਵਾਰੀ ਕਿ ਤਨਖਾਹ ਨਹੀਂ ਮਿਲੀ ਸਾਨੂੰ, ਦੀਵਾਲੀ ਇਸ ਵਾਰੀ ਵੀ ਉਹੀ ਹੈ ਕਿ ਅਸੀਂ ਸਿਰਫ ਧਰਨੇ ਤੇ ਨਹੀਂ ਬੈਠੇ ਸੀਗੇ, ਫਰਕ ਕੁਛ ਵੀ ਨਹੀਂ ਪਿਆ। ਇਹ ਸੀ ਸਾਹਿਬ ਜਿਹੜੇ ਸਾਡੇ ਮਾਨਯੋਗ ਅਰਵਿੰਦ ਜੀ ਨੇ, ਇਹਨਾਂ ਨੂੰ ਵੀ ਅਸੀਂ ਕਿੰਨੇ ਵਾਰੀ ਆਪਣੀਆਂ ਸਮੱਸਿਆਵਾਂ ਦੱਸੀਆਂ ਨੇ, ਪਰ ਸਾਨੂੰ ਇਹ ਭਰੋਸਾ ਦਵਾ ਦਿੱਤਾ ਜਾਂਦਾ ਕਿ ਹਾਂ ਤੁਹਾਡਾ ਅਸੀਂ ਹੱਲ ਕਰਾਂਗੇ। ਪਰ ਮੇਰੀ ਉਮਰ ਅੱਜ 35 ਸਾਲ ਦੇ ਲਗਭਗ ਹੋ ਗਈ ਤੇ ਲੈ ਦੇ ਕੇ ਅੱਜ ਕੱਲ੍ਹ 60 ਸਾਲ ਐਵਰੇਜ ਨਿਕਲਦੀ ਆ, ਤੇ ਪਿੱਛੇ ਮਤਲਬ 25 ਸਾਲ ਹੀ ਰਹਿ ਗਈ, ਤੇ ਮੈਂ ਕੀ ਜੋਬ ਕਰੂੰਗਾ, ਕੀ ਮੈਂ ਜਵਾਕ ਪਾਲੂੰਗਾ, ਕੀ ਮੈਂਟਲੀ ਸਟੇਬਲ ਹੋਊਂਗਾ, ਅਗਲੀਆਂ ਪੀੜ੍ਹੀਆਂ ਨੂੰ ਮੈਂ ਕੀ ਦੇ ਕੇ ਜਾਊਂਗਾ। ਪੰਜਾਬ ਦੀ ਜਵਾਨੀ ਨੀਵੇਂ ਪਾਸੇ ਜਾ ਰਹੀ ਆ, ਮੈਂ ਕਿੰਨਾ ਕੁ ਸਹੀ ਪੜ੍ਹਾ ਰਿਹਾ ਹੋਊਂਗਾ, ਮੇਰਾ ਧਿਆਨ ਕਿੱਥੇ ਹੋਊਗਾ। ਔਰ ਜੇ ਤੁਸੀਂ ਮੇਰੀਆਂ ਆਪਣੀਆਂ ਜ਼ਿੰਮੇਵਾਰੀਆਂ, ਮੈਂ ਵਿਆਹਿਆ ਬੜਾ ਬੰਦਾ, ਮੇਰਾ ਛੋਟਾ ਜਿਹਾ ਜਵਾਕ ਆ, ਅਸੀਂ ਫੀਸਾਂ ਵੀ ਭਰਨੀਆਂ ਹੁੰਦੀਆਂ, ਘਰ ਦਾ ਕਿਰਾਇਆ ਵੀ ਦੇਣਾ ਹੁੰਦਾ ਗਾ, ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀ ਇਹ ਅਥਾਰਟੀ ਨੂੰ ਪਤਾ ਨੀ ਕਿਉਂ ਨੀ ਦੇਖਦੀਆਂ, ਪਤਾ ਨੀ ਕਿਹੜੇ ਲੈਂਜ ਨੇ ਇਹਨਾਂ ਦੇ, ਇੱਥੇ ਬਹੁਤ ਵੱਡੇ ਸਵਾਲ ਨੇ। ਤਾਂ ਇਹ ਚੀਜ਼ਾਂ ਦੇਖਦੇ ਹੋਏ ਅਸੀਂ ਮਤਲਬ ਇਹਨਾਂ ਨੂੰ ਕਿੰਨੇ ਵਾਰੀ ਮਿਲੇ ਹਾਂ, ਅਸੀਂ ਲਿਖ ਕੇ ਵੀ ਦੇ ਚੁੱਕੇ, ਘੱਟੋ ਘੱਟ ਸਾਨੂੰ ਤਜਰਬਾ ਤਾਂ ਦੇ ਦਿਓ, ਇੱਥੇ ਤਾਂ ਪੈਸੇ ਨੀ ਲੱਗਦੇ ਜੇ ਯੂਨੀਵਰਸਿਟੀ ਘੱਟ ਆ, ਸਾਡੀ ਤਨਖਾਹ ਰੋਕ ਕੇ ਮਤਲਬ ਸਾਡੀ 4,93,00,00,93,00,000 ਰੁਪਇਆ ਸਾਰੇ ਸਾਲ ਦੀ ਤਨਖਾਹ ਬਣਦੀ ਹੈ ਸਾਰੇ ਕਾਲਜਾਂ ਦੀ ਗੈਸਟ ਫੈਕਲਟੀ ਦੀ। 80% ਵਰਕਲੋਡ ਸਾਡੇ ਤੇ ਚੱਲਦਾ, ਕੰਮ ਚੱਲਦਾ, 20% ਇਹਨਾਂ ਦੇ ਰੈਗੂਲਰ ਤੇ ਕੰਟਰੈਕਟ ਬੰਦਾ ਦੇ ਸਿਰ ਤੇ। ਹੁਣ ਐਡੀ ਵੱਡੀ ਤਾਦਾਦ ਦੇ ਵਿੱਚ ਬੰਦੇ, ਉਹਨਾਂ ਨੂੰ ਤਨਖਾਹ ਵੀ ਨੀ ਦਿੱਤੀ ਜਾਂਦੀ, ਖਰਚਾ ਕੀ ਮਾਈਨਰ 30,000 ਰੁਪਇਆ ਬੰਦਾ ਇੱਕ ਰੈਗੂਲਰ ਮਤਲਬ ਦੀ ਤਨਖਾਹ ਦੇ ਵਿੱਚ, ਸਾਡੇ 4-5 ਬੰਦੇ ਰੱਖੇ ਜਾਂਦੇ, ਔਰ ਉਹਨਾਂ ਨਾਲ ਐਸਾ ਵਰਤਾਵ ਕਰਨਾ ਮਤਲਬ ਇੱਕ ਸ਼ਬਦ ਦਾ ਜਿਹੜਾ ਮਾੜਾ ਕਹਿੰਦੇ ਹੁੰਦੇ ਆ ਵੀ ਕੀ ਅਸੀਂ ਕਿਸੇ ਨੂੰ ਦੇਖਦੇ ਨਹੀਂ, ਤਾਂ ਉੱਥੇ ਅਸੀਂ ਕਿਤੇ ਨਾ ਕਿਤੇ ਪੂਰੇ ਉਤਰਦੇ ਹਾਂ। ਅਸੀਂ ਇਹਨਾਂ ਨੂੰ ਪਿੱਛੇ ਤੇ ਸਾਡੇ ਇੱਕ ਮਿੱਠੀ ਗੋਲੀ ਬੜੀ ਵਧੀਆ ਸਾਨੂੰ ਲਿਖ ਕੇ ਦੇ ਦਿੱਤੀ ਗਈ ਕਿ ਤੁਹਾਨੂੰ ਅਸੀਂ 12 ਮਹੀਨੇ ਅਸੀਂ ਕਰ ਦਿਆਂਗੇ ਕਿ ਤੁਸੀਂ ਸਾਰਾ ਸਾਲ ਪੜ੍ਹਾਇਆ ਕਰੋਗੇ ਐਜ ਆ ਫੈਕਲਟੀ ਜਿਵੇਂ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਆ। ਅਸੀਂ ਆਖਿਆ ਵੀ ਠੀਕ ਹੈ, ਤੇ ਉਹ ਮਦ ਬਣਾ ਕੇ ਸਾਨੂੰ ਧਰਨੇ ਤੋਂ ਤਾਂ ਠਾਤਾ ਲਿਖਤੀ ਦੇ ਕੇ, ਪਰ ਹਜੇ ਤੱਕ ਉਹ ਜਿਹੜਾ ਕਾਗਜ਼ ਸੀਗਾ ਸਿੰਡੀਕੇਟ ਦੇ ਵਿੱਚ ਵਿਚਾਰਨ ਹਿੱਤ ਔਰ ਉਹਤੇ ਗੱਲਬਾਤ ਕਰਨ ਹਿੱਤ ਨਹੀਂ ਭੇਜਿਆ ਗਿਆ। ਮਤਲਬ ਕਿ ਤੁਹਾਡੀਆਂ ਜਿਹੜੀਆਂ ਕੰਸਟੀਟਿਊਂਟ ਕਾਲਜਸ ਦੀਆਂ ਅਪੁਆਇੰਟਮੈਂਟਸ ਨੇ ਉਹ ਹਰੇਕ ਯੂਨੀਵਰਸਿਟੀ ਦੇ ਆਪਣੇ ਬਣਾਏ ਹੋਏ ਮਤਲਬ ਹੱਥਕੰਡਿਆਂ ਦੇ ਹਿਸਾਬ ਨਾਲ ਚੱਲ ਰਹੇ ਆ, ਕੋਈ ਪੰਜਾਬ ਗਵਰਨਮੈਂਟ ਦੀ ਕੋਈ ਯੂਨੀਫਾਰਮ ਪਾਲਿਸੀਜ਼ ਦੇ ਅਕੋਰਡਿੰਗ ਨਹੀਂ ਚੱਲ ਰਹੇ? ਨਹੀਂ, ਇਹ ਐਵੇਂ ਤਾਂ ਨਹੀਂ ਹੈਗਾ, ਪਰ ਅਥਾਰਟੀ ਦੀ ਪੂਰੀ ਪ੍ਰਵਾਨਗੀ ਹੁੰਦੀ ਆ ਬਕਾਇਦਾ ਤੌਰ ਤੇ ਐਡ ਹੁੰਦੀ ਆ। ਤੁਸੀਂ ਦੱਸ ਰਹੇ ਹੋ ਕਿ ਦੇਖੋ ਉਹਨਾਂ ਨੂੰ ਤੁਸੀਂ ਸਾਲ ਭਰ ਦਾ ਉਹ ਦੇ ਰਹੇ ਨੇ ਪੰਜਾਬ ਯੂਨੀਵਰਸਿਟੀ ਵਿੱਚ, ਪਰ ਤੁਹਾਨੂੰ ਨਹੀਂ ਹੈਗਾ ਸਾਲ ਭਰ ਦਾ, ਇਹਦਾ ਮਤਲਬ ਯੂਨੀਫਾਰਮਿਟੀ ਤਾਂ ਨਹੀਂ ਰਹੀ? ਹਾਂਜੀ ਹਾਂਜੀ, ਮਤਲਬ ਉਸ ਤਰ੍ਹਾਂ ਨਾਲ ਸਾਡਾ ਸ਼ੋਸ਼ਣ ਬਹੁਤ ਹੋ ਰਿਹਾ। ਮਤਲਬ ਉਹ ਟੋਟਲ ਕਿੰਨੇ ਆ ਤੁਹਾਡੀਆਂ ਐਸੋਸੀਏਸ਼ਨ ਨੇ, ਮਤਲਬ ਟੋਟਲ ਕਾਲਜ ਪੰਜਾਬ ਦੇ ਵਿੱਚ ਕੰਸਟੀਟਿਊਂਟ ਕਿੰਨੇ ਨੇ? ਟੋਟਲ 33-34 ਦੇ ਲਗਭਗ ਕਾਲਜਸ ਨੇ, ਜਿਹਦੇ 14 ਕਾਲਜ ਸਾਡੇ ਨੇ ਪੰਜਾਬ ਯੂਨੀਵਰਸਿਟੀ ਦੇ ਅੰਡਰ, 10 ਨੇ, 6 ਮਤਲਬ ਜਿਹੜੀ ਹੈਗੀ ਹੈ ਗੁਰੂ ਨਾਨਕ ਯੂਨੀਵਰਸਿਟੀ ਦੇ ਅੰਡਰ। ਹਰੇਕ ਯੂਨੀਵਰਸਿਟੀ ਦੇ ਕਾਲਜਾਂ ਦੀ ਆਪਣੀ ਆਪਣੀ ਕੰਸਟੀਟਿਊਂਟ ਕਾਲਜ ਟੀਚਰ ਦੀ ਐਸੋਸੀਏਸ਼ਨ ਹੈਗੀ ਆ, ਜਾਂ ਤੁਹਾਡੀ ਪੰਜਾਬ ਦੀ ਇੱਕ ਹੈਗੀ ਆ ਸਾਰਿਆਂ ਦੀ? ਇਹਨਾਂ ਦੀ ਜਿਹੜੀ ਐਸੋਸੀਏਸ਼ਨ ਹੈ ਜਿਹੜੀ ਗਵਰਨਮੈਂਟ ਕਾਲਜਸ ਦੀ ਆ ਉਹ ਵੱਖਰੀ ਹੈ ਜੀ, ਸਾਡੀ ਜਿਹੜੀ ਗੈਸਟ ਫੈਕਲਟੀ ਹੈ ਪੰਜਾਬੀ ਯੂਨੀਵਰਸਿਟੀ ਦੀ ਉਹਦੀ ਵੱਖਰੀ ਆ, ਜਿਹੜੀ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਗੈਸਟ ਫੈਕਲਟੀ ਆ ਉਹਨਾਂ ਦੀ ਵੱਖਰੀ ਆ, ਜਿਹੜੀ GN ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਆ ਉਹਨਾਂ ਦੀ ਵੱਖਰੀ ਆ, ਪਰ ਸਾਨੂੰ ਸਰਕਾਰਾਂ ਨੇ ਸਾਡੀਆਂ ਅਥਾਰਟੀਆਂ ਨੇ ਮਤਲਬ ਇੰਨਾ ਕੁ ਤੌਰ ਤਾਂ ਇਹ ਜੀ ਗੈਸਟ ਫੈਕਲਟੀ ਵਾਲੇ ਆ, ਇਹ ਜੀ ਮਤਲਬ ਕੰਟਰੈਕਟ ਵਾਲੇ ਆ, ਇਹ ਜੀ ਅਡਹਾਕ ਵਾਲੇ ਆ, ਇਹ ਜੀ ਮਤਲਬ ਰੈਗੂਲਰ ਵਾਲੇ ਆ, ਇੰਨਾ ਕੁ ਤੋੜ ਕੇ ਰੱਖਤਾ ਵੀ ਕਿਤੇ ਇਕੱਠੇ ਨਾ ਹੋ ਜਾਣ। ਇਹ ਸਮਝ ਤਾਂ ਆਉਂਦਾ, ਪਰ ਕਵੇ ਕੌਣ ਇਹਨਾਂ ਨੂੰ ਕਿ ਐਵੇਂ ਨਾ ਕਰੋ, ਇਹਦੇ ਨਾਲ ਮਤਲਬ ਜਿਹੜਾ ਹੈਗਾ ਤੁਸੀਂ ਜੋ ਚਾਲਾਂ ਚੱਲ ਰਹੇ ਹੋ ਇਹ ਲੋਕਾਂ ਨੂੰ ਸਮਝ ਆਉਂਦੀਆਂ ਨੇ। ਹੁਣ ਉਹ ਸਮਝ ਆਉਣ ਤੋਂ ਬਾਅਦ ਵੀ ਅਸੀਂ, ਮੇਰਾ ਬੜਾ ਇੰਪੋਰਟੈਂਟ ਸਵਾਲ ਆ, ਤੁਸੀਂ 6-7 ਵਾਲੇ ਹੈਗੇ ਹੋ ਨਾ, ਵੀ 3 ਯੂਨੀਵਰਸਿਟੀਆਂ ਦੀਆਂ 3 ਉਹ ਹੋ ਗਈਆਂ, ਪੰਜਾਬ ਗਵਰਨਮੈਂਟ ਦੀ ਗੈਸਟ ਫੈਕਲਟੀ 1 ਹੋ ਗਈ, ਪ੍ਰਾਈਵੇਟ ਕਾਲਜਸ ਦੀ ਗੈਸਟ ਫੈਕਲਟੀ 1 ਹੋ ਗਈ, ਏਡਡ ਕਾਲਜਸ ਦੀ ਗੈਸਟ ਫੈਕਲਟੀ 1 ਹੋ ਗਈ। ਚਲੋ ਮੈਂ ਪ੍ਰਾਈਵੇਟ ਤੇ ਏਡਡ ਕਾਲਜਾਂ ਨੂੰ ਸਾਈਡ ਤੇ ਰੱਖ ਦਿੰਦਾ, ਜੇ ਆਪਾਂ ਕੰਸਟੀਟਿਊਂਟ ਕਾਲਜਾਂ ਦੀਆਂ 3 ਤੇ ਗੈਸਟ ਫੈਕਲਟੀ ਸਰਕਾਰੀ ਕਾਲਜਾਂ ਦੀਆਂ 1 ਕਹਿ ਲਈਏ, 4-5 ਤੁਹਾਡੀਆਂ ਹੈਗੀਆਂ ਨੇ ਕੰਟਰੈਕਟ ਵਾਲੇ ਵੀ ਹੈਗੇ ਨੇ, 6-7 ਇਵੈਂਟਸ ਮਤਲਬ ਬੋਡੀਜ਼ ਬਣ ਜਾਂਦੀਆਂ ਨੇ, ਕੀ ਕਦੇ ਇਹੋ ਜਿਹੀ ਕੋਸ਼ਿਸ਼ ਨਹੀਂ ਹੋਈ ਕਿ 6-7 ਬੋਡੀਜ਼ ਇਕੱਠੀਆਂ ਹੋ ਕੇ ਇੱਕੋ ਸਮੇਂ ਤੇ ਸੈਕਟਰੀ ਐਜੂਕੇਸ਼ਨ, ਹਾਇਰ ਐਜੂਕੇਸ਼ਨ ਨੂੰ ਔਰ ਜਿਹੜੇ ਨਵੇਂ ਮਿਨਿਸਟਰ ਆਏ ਨੇ ਪ੍ਰਗਟ ਸਿੰਘ, ਉਹਨਾਂ ਨੂੰ ਇਕੱਠੇ ਹੋ ਕੇ ਮਿਲ ਸਕੋ, ਕਿਉਂਕਿ ਉਹਨੂੰ ਤਸਵੀਰ ਤਾਂ ਦਿਖੇ ਕਿ ਅਸਲ ਤਸਵੀਰ ਕੀ ਆ, ਕਿਉਂਕਿ ਮੈਂ ਜਨਰਲੀ ਕੀ ਹੁੰਦਾ ਕਿ ਪ੍ਰਗਟ ਸਿੰਘ ਕਹਿੰਦੇ ਨੇ 2 ਜਣੇ ਆ ਜਾਂਦੇ ਨੇ, ਕੋਈ ਸਾਡਾ ਕਰ ਦਿਓ, ਬਾਕੀ ਗਏ ਆਪਣੇ ਮਤਲਬ ਜੋ ਮਰਜ਼ੀ ਕਰੀ ਸਾਡਾ ਕਰ ਦਿਓ, ਉਹ ਵੀ ਇੱਕ ਲੜਾਈ ਦਾ ਇੱਕ ਸਹੀ ਵਤੀਰਾ ਨਹੀਂ ਹੈਗਾ। ਤੁਸੀਂ ਲੋਕਾਂ ਨੇ ਪ੍ਰਗਟ ਸਿੰਘ ਨੂੰ ਰਿਪ੍ਰੈਜੈਂਟੇਸ਼ਨ ਦਿੱਤੀ ਆ ਆਪਣੀ ਐਸੋਸੀਏਸ਼ਨ ਵੱਲੋਂ ਘੱਟੋ ਘੱਟ? ਬਿਲਕੁਲ ਸਰ,
ਸਾਡੇ ਪਿਛਲੇ ਦਿਨੀ ਕੁਛ ਬੰਦੇ ਗਏ ਸੀ ਉਹਨਾਂ ਨੂੰ ਮਿਲੇ ਆ ਔਰ ਅਸੀਂ ਆਪਣੇ ਤੌਰ ਤੇ ਸਾਰੀ ਜਿਵੇਂ ਤੁਸੀਂ ਕਿਹਾ ਇਹ ਅੱਜ ਹੀ ਸਾਡੀ ਗੱਲ ਹੋਈ ਹੈਗੀ ਸਾਰੀਆਂ ਯੂਨੀਵਰਸਿਟੀਆਂ ਦੀ ਗੈਸਟ ਫੈਕਲਟੀ ਆ ਜਿਹੜੀ ਉਹ ਮਿਲ ਕੇ ਵੀ ਅਸੀਂ ਮੈਮੋਰੈਂਡਮ ਜਿਹੜਾ ਹੈਗਾ ਆਪਣਾ ਸਰਕਾਰ ਨੂੰ ਦੇਵਾਂਗੇ ਆਪਣੀਆਂ ਮੰਗਾਂ ਉਹਨਾਂ ਦੇ ਸਾਹਮਣੇ ਰੱਖਾਂਗੇ ਮਤਲਬ ਹਾਲੇ ਸਾਰੇ ਬੰਦੇ ਜਿਹੜੇ ਸਾਡੇ ਆ ਉਹ ਮਤਲਬ ਪੜ੍ਹਨ ਚ ਲੱਗੇ ਹੋਏ ਆ ਉਹਨਾਂ ਨੂੰ ਸਿਰਫ ਟੈਸਟ ਦਿਸਦਾ ਇਸ ਹਵਾਲੇ ਦੇ ਵਿੱਚ ਇੱਕ ਮੈਂ ਸਪੈਸ਼ਲ ਗੱਲ ਇਹ ਕਰੂੰਗਾ ਕਿ ਜਿਹੜੇ ਹਿਸਾਬ ਨਾਲ ਸਾਡੇ PhDਆਂ ਕਰੀ ਫਿਰਦੇ ਆ ਉਹਦੇ ਜਾਂ ਮਤਲਬ ਕਿਤਾਬਾਂ ਲਿਖੀ ਫਿਰਦੇ ਆ ਜਾਂ ਪੇਪਰ ਛਪਾਈ ਫਿਰਦੇ ਆ ਐਡਾ ਅਕੈਡਮਿਕ ਕੱਦ ਬਣਾਈ ਫਿਰਦੇ ਆਗੇ ਘੱਟੋ ਘੱਟ ਉਹਨਾਂ ਨੂੰ ਇਹ ਟੈਸਟ 20 ਨੰਬਰ ਦਾ ਰੱਖ ਲੈਣਾ ਸੀ 80 ਨੰਬਰ ਘੱਟੋ ਘੱਟ ਇਹਦੇ ਦੇਣੇ ਚਾਹੀਦੇ ਨਹੀਂ ਅਸੀਂ ਤਾਂ ਘੱਟੋ ਘੱਟ 50 ਨੰਬਰ ਇਹਦੇ ਟੈਸਟ ਲੈ ਲੈਣਾ ਚਾਹੀਦਾ ਸੀ ਅਸੀਂ ਇਹਦੇ ਵਿਰੋਧ ਨਹੀਂ ਕਰਦੇ ਪਰ ਘੱਟੋ ਘੱਟ ਉਹਨਾਂ ਦੀ ਅਕੈਡਮਿਕਤਾ ਜਿਹੜੀ ਉਹਦੀਆਂ ਦੀ PhD ਆ ਉਹਨਾਂ ਦੇ ਰਿਸਰਚ ਪੇਪਰ ਨੇ ਉਹਨਾਂ ਨੂੰ ਵੈਲਿਊ ਦੇਣੀ ਚਾਹੀਦੀ ਸੀਗੀ ਇਹ ਇੱਕ ਨਾਲ ਇਹ ਸਭ ਤੋਂ ਉੱਚੀ ਡਿਗਰੀ ਆ ਉੱਚਤਮ ਡਿਗਰੀ PhD ਨੂੰ ਕਿਹਾ ਜਾਂਦਾ ਤੇ ਇਹ ਉੱਚਤਮ ਡਿਗਰੀ ਦੀ ਉੱਚਤਮ ਤਹੀਨ ਸਾਨੂੰ ਦਿਖ ਰਹੀ ਹੈ ਇਹਦੇ ਵਿੱਚ ਕਿ ਜਿਹੜੀ ਐਡੀ ਵੱਡੀ ਡਿਗਰੀ ਨੂੰ ਕਾਊਂਟ ਹੀ ਨਹੀਂ ਕੀਤਾ ਗਿਆ ਬੇਮਾਇਨਾ ਹੀ ਕਰ ਦਿੱਤੀ ਗਈ ਤਾਂ ਸਾਡੀ ਹਾਇਰ ਐਜੂਕੇਸ਼ਨ ਤੇ ਹਾਇਰ ਐਜੂਕੇਸ਼ਨ ਬਾਰੇ ਜੋ ਦ੍ਰਿਸ਼ਟੀਕੋਣ ਜਿਹੜਾ ਅਪਣਾਇਆ ਜਾ ਰਿਹਾ ਉਹ ਕਿਵੇਂ ਦਾ ਹੋਊਗਾ ਜੇ ਇੱਕ ਹੋਰ ਗੱਲ ਕਰਾਂ ਮੈਂ ਚਾਹੁੰਦਾ ਪਰ ਇਹ ਗੱਲ ਸੱਚ ਆ ਤੇ ਸਾਡੇ ਮਤਲਬ ਸਾਡੇ ਪੜ੍ਹਾਈ MA ਦੇ ਜਵਾਕ ਜਿਨ੍ਹਾਂ ਦਾ ਹੁਣੇ ਨੈੱਟ ਕਲੀਅਰ ਹੋਇਆ ਔਰ ਨੈੱਟ ਤੇ ਇਹਨਾਂ ਨੇ ਸਿਲੇਬਸ ਪਾਤਾ ਓਬਵੀਅਸਲੀ ਹੈ ਕਿ ਸਾਡੇ 10-12 ਸਾਲ ਵਿੱਚ ਗੈਪ ਪੈ ਗਿਆ ਇੱਕ ਹਿਊਮਨ ਮਾਈਂਡ ਦੀ ਕਪੈਸਿਟੀ ਹੁੰਦੀ ਆ ਔਰ ਉਹ 10-12 ਸਾਲਾਂ ਦੇ ਬਾਅਦ ਜੇ ਅਸੀਂ ਉਹਨਾਂ ਨਾਲ ਫਾਈਟ ਕਰਾਂਗੇ ਤਾਂ ਜਾਂ ਉਹ ਹੁਣੇ ਹੁਣੇ ਤਾਜ਼ੇ ਤਾਜ਼ੇ ਨੈੱਟ ਕਲੀਅਰ ਕਰਕੇ ਆਏ ਆ ਉਹ ਹੀ ਕੱਲ੍ਹ ਨੂੰ ਟੈਸਟ ਕਲੀਅਰ ਕਰ ਜਾਣਗੇ ਤਾਂ ਉਹਨਾਂ ਦਾ ਦੇਖੋ ਨੰਬਰ ਬਹੁਤ ਜ਼ਰੂਰੀ ਹੋਣਗੇ ਉਹਨਾਂ ਦੇ ਇੱਕ ਤਜਰਬਾ ਵੀ ਮੈਟਰ ਕਰਦਾ ਇੱਕ ਅਕੈਡਮਿਕ ਪੱਧਰ ਤੇ ਉਹਦੀ ਪੜ੍ਹਾਈ ਲਿਖਾਈ ਉਹਦਾ ਸਬਜੈਕਟ ਵੀ ਮੈਟਰ ਕਰਦਾ ਹੁੰਦਾ ਹੁਣ ਉਹ ਸਾਰੇ ਚੀਜ਼ ਨੂੰ ਜੇ ਤੁਸੀਂ ਕਹਿ ਦੋਗੇ ਇੱਕ ਛਾਨਣੀ ਨਾਲ ਸਾਣ ਲਾਂਗੇ ਤਾਂ ਉਹ ਮੇਰੇ ਖਿਆਲ ਨਾਲ ਕਿਤੇ ਨਾ ਕਿਤੇ ਸਾਡੇ ਨਾਲ ਤੇ ਹੋਰ ਬਹੁਤ ਸਾਰੇ ਪੰਜਾਬ ਦੇ ਪੜ੍ਹੇ ਲਿਖੇ ਵਰਗ ਨਾਲ ਧੱਕਾ ਤੁਹਾਡਾ ਜਿਹੜਾ ਤਜਰਬਾ ਹੈਗਾ ਜਿਹੜੇ ਕੋਂਸਟੀਟਿਊਟ ਕਾਲਜਾਂ ਦੇ ਟੀਚਰ ਸਾਹਿਬਾਨ ਨੇ ਖਾਸ ਕਰਕੇ ਗੈਸਟ ਫੈਕਲਟੀ ਵਾਲੇ ਇਹ ਕਿੰਨੇ ਕੁ ਪੁਰਾਣੇ ਸਭ ਤੋਂ ਜਿਹੜੇ ਪਹਿਲਾਂ ਸ਼ੁਰੂਆਤ ਹੁੰਦੀ ਹੈ ਕਿੰਨੇ ਕੁ ਪੁਰਾਣੇ ਨੇ ਤੇ ਨਾਲ ਹੀ ਇਹਦਾ ਮੇਰਾ ਟੈਗ ਹੈਗਾ ਕੁਐਸਚਨ ਦੇ ਵਿੱਚ ਕਿ ਜਿਹੜੇ ਸਰਕਾਰੀ ਕਾਲਜਾਂ ਵਿੱਚ ਗੈਸਟ ਫੈਕਲਟੀ ਵਾਲੇ ਟੀਚਰ ਸਾਹਿਬਾਨ ਲੱਗੇ ਹੋਏ ਨੇ ਉਹ ਕਹਿ ਰਹੇ ਨੇ ਕਿ ਸਾਨੂੰ ਪੱਕਾ ਕਰ ਦਿਓ ਸਾਨੂੰ ਕੰਟਰੈਕਟ ਤੇ ਕਰ ਦਿਓ ਜਾਂ ਸਾਨੂੰ ਇੱਕ ਪਾਸੇ ਕਰ ਦਿਓ ਤੇ ਇਹ ਪੋਸਟਾਂ ਅੱਡ ਕਰ ਦਿਓ 500-600 ਪੋਸਟਾਂ ਅੱਡ ਕਰਕੇ ਬਾਕੀਆਂ ਨੂੰ ਮੌਕਾ ਦੇ ਦਿਓ ਇਹਦੇ ਤੇ ਤੁਹਾਡਾ ਕੀ ਪ੍ਰਤੀਕਰਮਾ ਕੀ ਤੁਸੀਂ ਸਰਕਾਰੀ ਦੇ ਹੀ ਹੈਗੇ ਇਹਦੇ ਤੇ ਮੇਰਾ ਪ੍ਰਤੀਕਰਮ ਇਹ ਹੈ ਵੀ ਸਭ ਤੋਂ ਵੱਡੀ ਜਿਹੜਾ ਖੱਪਾ ਰਹਿ ਗਿਆ ਇਹ 20-25 ਸਾਲ ਜਿਹੜੀ ਕੋਈ ਭਰਤੀ ਨਹੀਂ ਹੋਈ ਉਹ ਵੀ ਬੇਚਾਰੇ ਠੀਕ ਨੇ ਕਿਤੇ ਨਾ ਕਿਤੇ ਉਹ ਬਜ਼ੁਰਗ ਹੋ ਗਏ ਆਪਦਾ ਗੋਲਡਨ ਪੀਰੀਅਡ ਜਿਹੜਾ ਇਹਨਾਂ ਦੇ 15-20 ਹਜ਼ਾਰ ਤੇ ਉਹਨਾਂ ਨੇ ਕੱਟਤਾ ਇੱਕ ਜਨਮ ਹੀ ਖਾ ਗਈ ਇਹ ਜਿਹੜੀਆਂ ਸਾਡੀਆਂ ਸਰਕਾਰਾਂ ਉਹਨਾਂ ਬੰਦਿਆਂ ਦਾ ਪੜ੍ਹੇ ਲਿਖਿਆਂ ਦਾ ਉਹ ਆਪਣੀ ਥਾਂ ਤੇ ਠੀਕ ਨੇ ਪਰ ਜੇ ਸਰਕਾਰਾਂ ਨੇ ਉਹ ਭਰਤੀ ਨਹੀਂ ਕੀਤੀ ਸੀ ਤਾਂ ਕਿਤੇ ਨਾ ਕਿਤੇ ਉਹਨਾਂ ਬੰਦਿਆਂ ਨੂੰ ਆਪਣਾ ਹੋਰ ਬੈਟਰਨੈਸ ਵਾਸਤੇ ਸੋਚਣਾ ਚਾਹੀਦਾ ਸੀ ਇੱਕ ਆਸ ਤੇ ਇੱਕ ਸਾਰੀ ਜੁਗ ਉਮਰ ਕੱਢ ਦੇਣੀ ਤੇ ਉਹ ਕਿਤੇ ਨਾ ਕਿਤੇ ਉਹਨਾਂ ਤੋਂ ਕਮੀ ਰਹੀ ਹੈਗੀ ਹੁਣ ਜੇ ਉਹ ਟੈਸਟ ਲੈ ਕੇ ਮਤਲਬ ਦੇਖ ਰਹੇ ਆ ਉਹਨਾਂ ਦਾ ਮਤਲਬ IQ ਚੈੱਕ ਕਰਕੇ ਟੀਚਰ ਰੱਖ ਰਹੇ ਆ ਤੇ ਉਹਨਾਂ ਦੇ ਵਿੱਚ ਉਹ ਇੱਕ ਪਾਸੇ ਤਾਂ ਉਹਨਾਂ ਨੂੰ ਕਹਿ ਰਹੀ ਹੈ ਸਰਕਾਰ ਕਿ ਤੁਹਾਨੂੰ ਕਿਤੇ ਨਹੀਂ ਜਾਣ ਦਿੱਤਾ ਜਾਊਗਾ ਤੁਸੀਂ ਸੇਫ ਹੋ ਜੇ ਸੇਫ ਹੋ ਤਾਂ ਇਹ 11-1200 ਬੰਦਾ ਕਿੱਥੇ ਜਾਊਗਾ ਇਹ ਵੀ ਤਾਂ ਕਾਗਜ਼ਾਂ 'ਚ ਜਾਊਗਾ ਉਹ ਗੈਸਟ ਫੈਕਲਟੀ ਮਤਲਬ ਉੱਥੇ ਪੜ੍ਹਾ ਰਹੀ ਆ ਇਹ ਮਤਲਬ ਕਲੀਅਰ ਆ ਕਿ ਇਹ ਕਿਹਾ ਜਾਂਦਾ ਗੈਸਟ ਫੈਕਲਟੀ ਨੂੰ ਹਾਈ ਕੋਰਟ ਦਾ ਵੀ ਇਹ ਜਿਹੜਾ ਸੀਗਾ ਫੈਸਲਾ ਸੀਗਾ ਕਿ ਗੈਸਟ ਫੈਕਲਟੀ ਉਦੋਂ ਤੱਕ ਰਿਲੀਵ ਨਹੀਂ ਕੀਤੀ ਜਾਊਗੀ ਜਦੋਂ ਤੱਕ ਕੋਈ ਰੈਗੂਲਰ ਬੰਦਾ ਇੱਥੇ ਨਹੀਂ ਆਊਗਾ ਜੇ ਰੈਗੂਲਰ ਇਹ ਭਰਤੀ ਹੁੰਦੀ ਹੈ ਤਾਂ ਉਹ ਗੈਸਟ ਫੈਕਲਟੀ ਵਾਲਿਆਂ ਦੇ ਥਾਂ ਤੇ ਹੀ ਜਾਣਗੇ ਤੇ ਓਬਵੀਅਸਲੀ ਆ ਕਿ ਉਹਨਾਂ ਨੂੰ ਵਿਚਾਰਿਆਂ ਨੂੰ ਬਾਹਰ ਜਾਣਾ ਪਊਗਾ ਔਰ ਇਹ ਸਾਡੇ ਵਾਸਤੇ ਐਜ ਆ ਹਿਊਮਨ ਬੀਂਗ ਇੱਕ ਉਹਨਾਂ ਨਾਲ ਧੱਕਾ ਲੱਗਦਾ ਪਰ ਜਦੋਂ ਅਸੀਂ ਦੇਖਦੇ ਹਾਂ ਆਪਣੇ ਵੱਲ ਅਸੀਂ ਵੀ PA ਸਾਡੀਆਂ ਤਾਂ PhDਆਂ ਵੀ ਇਹਨਾਂ ਨੇ ਮਤਲਬ ਇਗਨੋਰ ਕਰਤੀਆਂ ਤਾਂ ਇਹ ਚੀਜ਼ ਸਾਨੂੰ ਉਹ ਵੀ ਚੀਜ਼ ਕਿਤੇ ਨਾ ਕਿਤੇ ਖੜਕਦੀ ਹੈ ਕਿ 5 ਨੰਬਰ ਕਾਲਜਾਂ ਦੀ ਸਰਕਾਰੀ ਕਾਲਜਾਂ ਦੀ ਗੈਸਟ ਫੈਕਲਟੀ ਨੂੰ ਤਾਂ ਦੇਤੇ ਅਸੀਂ ਵੀ ਤਾਂ ਸਰਕਾਰੀ ਆ ਸਾਡੇ ਜਿਹੜੀ ਯੂਨੀਵਰਸਿਟੀ ਆ ਇਹਨੂੰ ਵੀ ਤਾਂ ਸਰਕਾਰੀ ਗ੍ਰਾਂਟ ਦਿੰਦੀ ਹੈ ਇਹ ਵੀ ਪੰਜਾਬ ਦੇ ਅੰਡਰ ਆਉਂਦੀ ਹੈਗੀ ਅਸੀਂ ਵੀ ਉਸੇ ਪੰਜਾਬ ਦੇ ਨਾਗਰਿਕ ਹਾਂ ਸਾਨੂੰ ਬਰਾਬਰ ਕਿਉਂ ਨਹੀਂ ਰੱਖਿਆ ਗਿਆ ਕਿਤੇ ਨਾ ਕਿਤੇ ਸਮਾਨਤਾ ਦੇ ਅਧਿਕਾਰ ਦੀ ਉਲੰਘਣਾ ਹੋਈ ਦਿਖਦੀ ਹੈ ਸਾਨੂੰ ਤੇ ਇਹ ਐਵੇਂ ਜਿਹੇ ਵੀ ਫੀਲ ਹੁੰਦਾ ਕਿਤੇ ਸਰਕਾਰ ਨੇ ਇਹ ਖੱਪਾ ਜਾਣ ਕੇ ਛੱਡਤਾ ਵੀ ਇਹ ਤੇ ਕੋਈ ਰਿੱਟ ਪਾ ਦੂਗਾ ਅਸੀਂ ਬਾਹਰ ਹੋ ਜਾਵਾਂਗੇ ਕਿਤੇ ਨਾ ਕਿਤੇ ਇਹ ਖੇਡ ਵੀ ਤੇ ਚਾਲ ਵੀ ਸਾਨੂੰ ਨਜ਼ਰ ਆਉਂਦੀ ਹੈ ਇਹਦੇ ਵਿੱਚੋਂ ਸਰਕਾਰ ਦੀ ਅੱਛਾ ਹੁਣ ਇਹ ਜਿਹੜਾ UGC ਪੈਟਰਨ ਦੇ ਉੱਪਰ ਪੇਪਰ ਹੋ ਰਿਹਾ ਤੁਹਾਡਾ ਔਰ ਸਰਕਾਰ ਜੋ ਅਪਣਾ ਰਹੀ ਆ ਉਹ ਕਹਿੰਦੀ ਅਸੀਂ 45 ਦਿਨਾਂ ਦੇ ਵਿੱਚ ਸਾਰੀਆਂ ਭਰਤੀਆਂ ਕਰ ਦੇਣੀਆਂ ਨੇ ਹੁਣ ਜੇ ਆਪਾਂ ਸਹੀ ਪੱਖ ਤੋਂ ਦੇਖੀਏ ਕਿ UGC ਵਾਲਾ ਪੈਟਰਨ ਤਾਂ ਅਪਲਾਈ ਨਹੀਂ ਹੋ ਰਿਹਾ ਜਿਸ ਤਰੀਕੇ ਨਾਲ PPC ਦੇ PPSC ਦੇ ਭਰਤੀਆਂ ਕਰਨੀਆਂ ਸੀ ਉਸ ਹਿਸਾਬ ਨਾਲ ਵੀ ਨਹੀਂ ਹੋ ਰਿਹਾ
ਤੁਹਾਡੇ ਕੋਲ ਇਹ ਤਾਂ ਇੱਕ ਲੀਗਲ ਹੱਕ ਬਣਦਾ ਹੈਗਾ ਕਿ ਤੁਸੀਂ ਟੈਸਟ ਦੇਣ ਲਈ ਸਰਕਾਰ ਤੋਂ ਜ਼ਿਆਦਾ ਸਮਾਂ ਮੰਗ ਸਕੋਗੇ, ਕਿਉਂਕਿ ਇਹ ਜਿਹੜੇ ਫੈਸਲੇ ਨੇ ਇਹ ਰਾਜਨੀਤਿਕ ਫੈਸਲੇ ਨੇ। ਔਰ ਜੇ ਤੁਸੀਂ ਸਹੀ ਟੀਚਰਾਂ ਦੀ ਚੋਣ ਕਰਨੀ ਆ ਤਾਂ ਕੀ ਉਹ ਤੁਸੀਂ 45 ਦਿਨਾਂ ਵਿੱਚ ਟੈਸਟ ਜਿਹੜੇ ਹੈਗੇ ਨੇ ਕੀ ਇਹਨੂੰ UGC ਮਾਨਤਾ ਦਿੰਦੀ ਆ ਅਪੁਆਇੰਟਮੈਂਟਸ ਵੇਲੇ? ਕਿਉਂਕਿ ਮੇਰੇ ਹਿਸਾਬ ਨਾਲ ਇਹ ਤਾਂ ਕਈ ਤਰ੍ਹਾਂ ਦੇ ਹੁੰਦੇ ਨੇ ਵੀ ਇੰਟਰਵਿਊ ਦਾ ਨੰਬਰ ਅੱਡ, ਟੈਸਟ ਦੇ ਅੱਡ, IQ ਦੇ ਅੱਡ, ਕਈ ਕਾਫੀ ਕੁਛ ਹੁੰਦਾ। ਇਹਦੇ ਬਾਰੇ ਤੁਹਾਡਾ ਕੀ ਪ੍ਰਤੀਕਰਮ ਹੈਗਾ ਕਿ ਤੁਸੀਂ ਕਾਨੂੰਨੀ ਸਟੈਂਡ ਜਾਂ ਤੁਸੀਂ ਕਾਨੂੰਨੀ ਲੜਾਈ ਲੜੋਗੇ ਜਾਂ ਸਿਰਫ ਟੈਸਟ ਵਿੱਚ ਚੁੱਪਚਾਪ ਬੈਠ ਕੇ ਆਪਣੇ ਆਪ ਨੂੰ ਸ਼ੋਸ਼ਣ ਦੇ ਹਵਾਲੇ ਕਰ ਦੋਗੇ? ਦੇਖੋ ਜੀ, ਇੱਕ ਵਾਰੀ ਜਿਵੇਂ ਸਾਡਾ ਵਰਗ ਸੋਚ ਰਿਹਾ ਵੀ ਇਹ ਸਰਕਾਰ ਨੇ ਪੋਸਟਾਂ ਕੱਢੀਆਂ 25 ਸਾਲਾਂ ਬਾਅਦ, ਇੱਕ ਵਾਰੀ ਇਹ ਟੈਸਟ ਹੋ ਲੈਣ ਦੋ, ਦੇਖਦੇ ਹਾਂ ਸਰਕਾਰਾਂ ਕੀ ਕਰਦੀਆਂ। ਔਰ ਜਿਨ੍ਹਾਂ ਨੇ ਰਿਟ ਕਰਨੀ ਆ ਉਹ ਕੁਛ ਬੰਦੇ ਇਸ ਤਰ੍ਹਾਂ ਨਾਲ ਰਿਟ ਕਰਦੇ ਕਿ ਇਹ ਰੁਕਣ ਨਾ, ਬਹੁਤ ਵੱਡੀ ਲੈਵਲ ਤੱਕ ਸਾਡੀ ਬੇਰੁਜ਼ਗਾਰੀ ਡਿਪਰੈਸ਼ਨ 'ਚ ਜਾ ਰਹੀ ਹੈ। ਸਾਡੇ ਪੜ੍ਹੇ ਲਿਖੇ ਵਾਈਟ ਕਾਲਰ ਬੇਰੁਜ਼ਗਾਰੀ ਜਿਹਨੂੰ ਕਹਿੰਦੇ ਹਾਂ ਅਸੀਂ, ਉਹ ਬਹੁਤ ਦੁਖੀ ਆ। ਔਰ ਇੱਕ ਵਾਰੀ ਜੇ ਇਹ ਮਤਲਬ 1100-1200 ਬੰਦਾ ਜਿਹੜਾ ਇੱਕ ਪਾਸੇ ਇਹ ਕਾਲਜਾਂ 'ਚ ਜਾਂਦਾ ਤਾਂ ਬਾਕੀ ਕਾਲਜਾਂ ਦੇ ਵਿੱਚ ਕੰਸਟੀਚਿਊਟ ਹੋਣ, ਪ੍ਰਾਈਵੇਟ ਹੋਣ ਜਾਂ ਬਾਕੀ ਕਾਲਜ ਹੋਣ, ਉਹ ਖਾਲੀ ਹੋ ਜਾਣਗੇ। ਸਾਨੂੰ ਇਹ ਸਮਝਿਆ ਜਾਂਦਾ ਮਤਲਬ ਪ੍ਰਾਈਵੇਟ ਕਾਲਜਾਂ ਦੀ ਅਥਾਰਟੀ ਵੱਲੋਂ ਵੀ ਜੇ ਤੂੰ ਨਹੀਂ ਆਏਗਾ ਭਾਈ ਅਸੀਂ ਹੋਰ ਲੈ ਲਾਂਗੇ, ਅਸੀਂ ਤਾਂ 15,000 'ਤੇ ਰੱਖਾਂਗੇ, 10,000 'ਤੇ ਰੱਖਾਂਗੇ। ਘੱਟੋ ਘੱਟ ਉਹਨਾਂ ਨੂੰ ਜਦੋਂ ਉਹਨਾਂ ਦੇ ਬੰਦੇ ਰੈਗੂਲਰ ਕਾਲਜਾਂ 'ਚ ਜਾਣਗੇ, ਉਹ ਆਪਣਾ ਜੀਵਨ ਘੱਟੋ ਘੱਟ ਖੁਸ਼ਹਾਲ ਬਣਾਉਣਗੇ, ਤਾਂ ਉਹ ਜਿਹੜੇ ਉੱਥੇ ਪੋਚ ਆਊਗਾ, ਜਿਹੜਾ ਉਹ ਜਿਹੜਾ ਹੈਗਾ ਸਟਾਫ ਆਊਗਾ ਟੀਚਰਾਂ ਦਾ, ਘੱਟੋ ਘੱਟ ਉਹ ਚੰਗੀ ਰੁਜ਼ਗਾਰ ਦੀ ਰੋਟੀ ਜਿਹੜੀ ਹੈਗੀ ਆ ਉੱਥੋਂ ਖਾ ਸਕਦੇ ਆ, ਉਹ ਠੀਕ ਪੈਸੇ ਦੇਣਗੇ ਕਿਉਂਕਿ ਉਹਨਾਂ ਨੂੰ ਲੋੜ ਵੱਧ ਜੂਗੀ ਮਤਲਬ ਟੀਚਰਾਂ ਦੀ। ਹੁਣ ਜਿਸ ਹਿਸਾਬ ਨਾਲ ਇਹ ਕਿਹਾ ਜਾਂਦਾ ਕਿ ਹਰ ਕੋਈ PhD ਕਰਿਆ ਫਿਰਦਾ, ਹਰ ਕੋਈ ਤਾਂ ਨਹੀਂ ਕਰਦਾ, ਤੇ ਜਿਹੜੇ ਹਿਸਾਬ ਨਾਲ PhD ਨਾਲ ਇਹ ਸਾਰਾ ਕੁਛ ਹੋ ਰਿਹਾ ਗਾ ਤਾਂ ਉਸ ਹਿਸਾਬ ਨਾਲ ਅੱਗੇ ਤੋਂ ਮੈਨੂੰ ਲੱਗਦਾ ਵੀ ਬੰਦੇ ਘਰ ਨੂੰ ਹਟ ਹੀ ਜਾਣਗੇ। ਤੇ ਇਸ ਕਰਕੇ ਜੇ ਇਹ ਸਾਰਾ ਕੁਛ ਹੁੰਦਾ ਔਰ ਇਹ ਪੋਸਟਾਂ ਨਹੀਂ ਨੇਪਰ ਚੜ੍ਹਦੀਆਂ ਤਾਂ ਪੰਜਾਬ ਨੂੰ ਘੱਟੋ ਘੱਟ ਬਹੁਤ ਵੱਡਾ ਲੋਸ ਹੋਊਗਾ। ਇਸ ਕਰਕੇ ਇੱਕ ਵਾਰੀ ਰੋਕਣ 'ਤੇ ਤਾਂ ਇਹ ਸਾਰਾ ਵਰਗ ਸੋਚ ਰਿਹਾ, ਪਰ ਜੇ ਕੋਈ ਬਹੁਤ ਹੀ ਧੱਕਾ ਹੋਊਗਾ, ਅਸੀਂ ਅਪੀਲਸ ਕਰ ਰਹੇ ਹਾਂ, ਅਸੀਂ ਲਿਖਤੀ ਕਰ ਰਹੇ ਹਾਂ, ਅਸੀਂ ਇਹਨਾਂ ਨੂੰ ਕਮੈਂਟ ਕਰ ਰਹੇ ਹਾਂ, ਇਹਨਾਂ ਦੀ ਵੀਡੀਓ ਥੱਲੇ ਮੇਲਸ ਕਰ ਰਹੇ ਹਾਂ ਕਿ PhDਆਂ ਨੂੰ ਵੀ ਕਾਊਂਟ ਕਰ ਲਓ, ਇਹਨਾਂ ਨੂੰ ਮਤਲਬ ਗੁਜ਼ਾਰਿਸ਼ ਕੀਤੀ ਸੀ ਕਿ ਏਜ ਵਧਾ ਲਓ, ਬੰਦੇ ਤੁਹਾਡੇ ਕਾਲਜਾਂ 'ਚ ਪੜ੍ਹਾਉਂਦੇ ਪੜ੍ਹਾਉਂਦੇ ਬੁੜੇ ਹੋਏ ਆ ਗਏ, ਉਹ ਹੁਣ ਕਿੱਥੇ ਜਾਣ, ਉਹ ਕਿਤੇ ਨਾ ਕਿਤੇ ਮੰਨ ਲਈ ਗਈ ਆ। ਇਹਨਾਂ ਤੋਂ ਆਸ ਆ ਮਤਲਬ ਹਾਇਰ ਐਜੂਕੇਸ਼ਨ ਸੈਕਟਰੀ ਤੋਂ, ਮਤਲਬ ਸਾਡੇ ਐਜੂਕੇਸ਼ਨ ਮੰਤਰੀ ਤੋਂ, ਮੁੱਖ ਮੰਤਰੀ ਸਾਡੇ ਚੰਨੀ ਜੀ ਤੋਂ, ਕਿ ਸਾਡੀ ਇਹ ਗੁਜ਼ਾਰਿਸ਼ ਘੱਟੋ ਘੱਟ ਮੰਨ ਲਈ ਜਾਵੇ, ਸਾਡੀ ਜਿਹੜੇ ਪਬਲਿਸ਼ ਵਰਕ ਆ, ਸਾਡਾ PhD ਆ, ਉਹ ਵੀ ਮੰਨ ਲਈ ਜਾਵੇ। ਜੇਕਰ ਇਹ ਕਿਹਾ ਜਾਂਦਾ ਗਾ ਕਿ ਅਸੀਂ ਉਹਨਾਂ ਨੂੰ ਵੀ 5 ਨੰਬਰ ਦੇਵਾਂਗੇ, ਉਹਨਾਂ ਨੂੰ ਵੀ ਐਕਸਪੀਰੀਅੰਸ ਦੇ ਨੰਬਰ ਦੇਵਾਂਗੇ, ਇਹ ਕਿਤੇ ਨਾ ਕਿਤੇ ਸਰਾਸਰ ਸਾਨੂੰ ਧੱਕਾ ਲੱਗੂਗਾ। ਜੇ ਇਹ ਧੱਕਾ ਹੋਊਗਾ, ਕਿਤੇ ਨਾ ਕਿਤੇ ਸਾਨੂੰ ਮਜਬੂਰ ਜ਼ਰੂਰ ਹੋਣਾ ਪਊਗਾ ਕਿ ਅਸੀਂ ਆਪਣੇ ਹੱਕ ਕੋਰਟ ਰਾਹੀਂ ਮੰਗੀਏ। ਬਲਵਿੰਦਰ, ਬੜੀ ਸੂਝਵਾਨੀ ਨਾਲ ਤੁਸੀਂ ਜਵਾਬ ਦਿੱਤਾ ਕਿ ਸਰਕਾਰ ਨੂੰ ਦੇਖਦੇ ਆ ਕਿੱਥੇ ਤੱਕ ਜਾਂਦੀ ਹੈ, ਪਰ ਨਾਲ ਹੀ ਇਹਦੇ ਵਿੱਚ ਇਹ ਆ ਕਿ ਜੋ ਗਵਰਨਮੈਂਟ ਕਾਲਜ ਵਿੱਚ ਗੈਸਟ ਫੈਕਲਟੀ ਕੰਮ ਕਰਦੇ ਨੇ ਉਹ ਕਹਿੰਦੇ ਨੇ ਕਿ ਸਾਨੂੰ ਸੇਫ ਕਰਕੇ ਸਰਕਾਰ ਪੋਸਟਾਂ ਕੱਢੇ, ਔਰ ਸਰਕਾਰ ਕੋਈ ਇਸ ਤਰ੍ਹਾਂ ਦਾ ਨੋਟੀਫਿਕੇਸ਼ਨ ਵੀ ਕੱਢੇ ਕਿ ਇਹਨਾਂ ਦੀਆਂ ਨੌਕਰੀਆਂ ਨਹੀਂ ਜਾਣਗੀਆਂ ਤੇ ਨਵੇਂ ਭਰਤੀ ਵੀ ਕਰ ਲਵਾਂਗੇ। ਜੇ ਇਸ ਤਰ੍ਹਾਂ ਸਰਕਾਰ ਕਰਦੀ ਆ ਕਿ ਉਸਦੇ ਉੱਪਰ ਤੁਹਾਡੀਆਂ ਐਸੋਸੀਏਸ਼ਨ ਕੀ ਪ੍ਰਤੀਕਿਰਿਆ ਕੀ ਹੋਏਗੀ ਉਹਨਾਂ ਦੀ? ਉਹਨਾਂ ਦੀਆਂ ਪੋਸਟਾਂ ਮਤਲਬ ਜਿਹੜੀਆਂ ਹੈਗੀਆਂ ਇਹਨਾਂ ਨੂੰ ਵੀ ਭਰ ਲੇ, ਉਹਨਾਂ ਨੂੰ ਸਿਕਿਓਰ ਕਰ ਲੈ, ਸਾਨੂੰ ਕੋਈ ਪ੍ਰੋਬਲਮ ਨਹੀਂ। ਰੁਜ਼ਗਾਰ ਹਰ ਕਿਸੇ ਨੂੰ ਚਾਹੀਦਾ, ਪੰਜਾਬ ਦਾ ਵਸਿੰਦਾ ਹਰ ਕਿਸੇ ਨੂੰ ਭੁੱਖ ਲੱਗਦੀ ਹੈ, ਰੋਟੀ ਚਾਹੀਦੀ ਹੈ, ਪੜ੍ਹੇ ਲਿਖੇ ਬੰਦੇ ਨੇ, ਇੱਕ ਅਰਸਾ ਜ਼ਿੰਦਗੀ ਦਾ ਦਿੱਤਾ, ਉਹਨਾਂ ਨੂੰ ਵੀ ਸਿਕਿਓਰ ਕਰੇ, ਪਰ ਇਹਨਾਂ 'ਚੋਂ ਨਾ ਕਰੇ, ਕਿਉਂਕਿ ਇਹ ਜਿਹੜੀਆਂ ਨਰੋਲ ਪੋਸਟਾਂ ਕੱਢੀਆਂ ਇਹ ਟੈਸਟ ਬੇਸ 'ਤੇ ਕੱਢੀਆਂ, ਇਹ ਕੁਆਲਿਟੀ ਬੇਸ 'ਤੇ ਕੱਢੀਆਂ, ਤਾਂ ਇਹਨਾਂ ਨੂੰ ਕੁਆਲਿਟੀ ਦੇ ਆਧਾਰ 'ਤੇ ਹੀ ਰੱਖਣਾ ਚਾਹੀਦਾ ਗਾ। ਹਾਂ, ਉਸ ਤੋਂ ਬਾਅਦ ਜਿਹੜੇ ਰਹਿ ਜਾਂਦੇ ਉਹਨਾਂ ਵਾਸਤੇ ਕੋਈ ਸਰਕਾਰ ਪਾਲਿਸੀ ਬਣਾਉਂਦੀ ਹੈ, ਸਾਨੂੰ ਕੀ ਇਤਰਾਜ਼ ਹੋ ਸਕਦਾ? ਹਰ ਕਿਸੇ ਨੂੰ ਰੁਜ਼ਗਾਰ ਚਾਹੀਦਾ, ਰਾਈਟ ਆ ਹਰ ਬੰਦੇ ਦਾ, ਸਾਨੂੰ ਕੋਈ ਪ੍ਰੋਬਲਮ ਨਹੀਂ ਉਹਦੇ ਤੋਂ। ਬਹੁਤ ਬਹੁਤ ਸ਼ੁਕਰੀਆ ਬਲਵਿੰਦਰ, ਤੁਸੀਂ ਪੰਜਾਬ ਨਾਮਾ ਨੂੰ ਵਕਤ ਦਿੱਤਾ ਔਰ ਆਪਣੀ ਬਹੁਤ ਜ਼ਹੀਨ, ਬਹੁਤ ਮਾਇਨੇ ਭਰਪੂਰ ਗੱਲ ਤੁਸੀਂ ਦਰਸ਼ਕਾਂ ਦੇ ਸਨਮੁਖ ਕੀਤੀ। ਥੈਂਕ ਯੂ ਸਰ, ਥੈਂਕ ਯੂ ਸਾਨੂੰ ਮੰਚ ਦੇਣ ਵਾਸਤੇ, ਸਾਡੀਆਂ ਗੱਲਾਂ ਸੁਣਨ ਵਾਸਤੇ, ਸਾਡੀਆਂ ਫੀਲਿੰਗਸ ਸੁਣਨ ਵਾਸਤੇ। ਔਰ ਮੈਂ ਇੱਕ ਵਾਰ ਜ਼ਰੂਰ ਬੇਨਤੀ ਕਰੂੰਗਾ ਪੰਜਾਬ ਸਰਕਾਰ ਨੂੰ, ਸਾਡੇ ਸਿੱਖਿਆ ਮੰਤਰੀ ਨੂੰ ਤੇ ਸਾਡੇ ਮੰਤਰੀ ਸਾਹਿਬ ਨੂੰ ਔਰ ਸਾਡੇ ਜਿਹੜੇ ਹੈਗੇ ਆਗੇ ਐਜੂਕੇਸ਼ਨ ਸੈਕਟਰੀ ਸਾਹਿਬ ਨੂੰ ਕਿ ਸਾਡੀ PhD, ਸਾਡਾ ਪਬਲਿਸ਼ ਵਰਕ ਉਹ ਜ਼ਰੂਰ ਮੈਟਰ ਕਰ ਲੈਣ, ਔਰ ਦੂਜੇ ਕਾਲਜਾਂ ਦੀ ਗੈਸਟ ਫੈਕਲਟੀ ਆ ਜਿਹੜੀ ਉਹਨਾਂ ਨੇ ਵੀ ਪੜ੍ਹਾਇਆ ਹੀ ਆ, ਉਹਨਾਂ ਨੇ ਵੀ ਕਾਲਜਾਂ 'ਚ ਜਾ ਕੇ ਪੜ੍ਹਾਇਆ, ਉਹੀ ਸਿਲੇਬਸ ਪੜ੍ਹਾਇਆ ਜੋ ਸਰਕਾਰੀ ਕਾਲਜਾਂ 'ਚ ਪੜ੍ਹਾਇਆ ਜਾਂਦਾ ਗਾ, ਇਸ ਕਰਕੇ ਉਹਨਾਂ ਦਾ ਐਕਸਪੀਰੀਅੰਸ ਵੀ ਕਾਊਂਟ ਕਰ ਲਿਆ ਜਾਵੇ। ਇਹ ਨਿਮਰਤਾ ਸਹਿਤ ਅਪੀਲ ਮੈਂ ਜ਼ਰੂਰ ਕਰੂੰਗਾ, ਕਿਰਪਾ ਕਰਕੇ ਇਸ 'ਤੇ ਧਿਆਨ ਦਿੱਤਾ ਜਾਵੇ, ਇਹ ਪੁਰਜ਼ੋਰ ਮੰਗ ਵੀ ਕਰਦਾ ਮੈਂ ਸਾਡੇ ਸਾਰੇ ਪੰਜਾਬ ਦੀ ਗੈਸਟ ਫੈਕਲਟੀ ਵੱਲੋਂ। ਜਿਨ੍ਹਾਂ ਦੀ ਗੱਲ ਨੂੰ ਜੇ ਅਸੀਂ ਵਿਆਖਿਆ ਕਰੀਏ ਤਾਂ ਉਹ ਤਰਜਮਾਨੀ ਇਹੀ ਕਰਦੀਆਂ ਨੇ ਕਿ ਜੋ ਟੈਸਟ ਹੋ ਰਿਹਾ
सिर्फ एक वर्ग नू नंबर देने पीएचडी दे सरासर गलत ने, यह सारयां नू मिलने चाहिए ने। मतलब के टेस्ट दे नंबर अड्ड होण, तजर्बे दे अड्ड होण और उन्हां दी खोज दे नंबर अड्ड होने चाहिए ने। और मैं कहूँगा सरकार ने जे पंजाब नवां दीआं कोशिशां सदका उमरां दे विच वी वाधा कीता, 37 तों 45 कीते ने, और जो साडी स्क्रूटनाइज करन वाली कमेटी वाले बंदे भी भज्जे ने, जो पंजाब नवां दे प्रैशर तों बाद कुछ बंदिआं दे नाम आ गए सी कि हर फैकल्टी उहदे विच कमेटी विच बैठणगे और डीपीआई दा वी तबादला हुंदा है। तो पंजाब नामे की जी इन्नी गल तुसी सुनी हैगी है सरकार ने, तो यह भी इंपोर्टेंट गल है जो बलजिंदर बलविंदर कह रहे हैं कि सारयां नू सही मौका मिलना चाहिए। और यही इंसाफ का तकाजा है कि मौका भी बराबर होवे, ट्रैक भी बराबर होवे, रेस भी बराबर होए। जो तकड़ा होएगा भज जाएगा। लेकिन इन्हों की गल में एक होर भी बड़ी वड्डी शाबाश वाली गल है कि जो सरकारी कॉलेजों में काम करते हैं, जो उन्होंने सरकार कोई पॉलिसी लैके आती है, उन्होंने जी इस वे बैकअप, क्योंकि उन्होंने को यही है सिक्योर करते हैं, तो इन्होंने कोई इतराज नहीं है। एक बड़ा वाला मतलब फैसला होगा कॉन्स्टिट्यूट एसोसीएशन का, खास करके पंजाबी यूनिवर्सिटी वालों, और अभी कोशिश करा कि बाकी भी जो कॉन्स्टिट्यूएंट एसोसीएशन पंजाब यूनिवर्सिटी है, गुरु नानक देव यूनिवर्सिटी है, सारे की असी गल की तर्जमानी पंजाब नावा के मंच के उत्ते लिया की कोशिश करा। बलविंदर तुम कुछ कहना चाहते हो? इतने मैं एक गल क्लीयर कर लग्या सी कि साडी जिहड़ी ए भर्ती आ इहनू नरोल मैरिट दे आधार ते और साडी हायर एजुकेशन दी जो अकैडमिक ता साडीआं किताबां थीसिस दे नंबर दे के इहनू एवें ही भर्ती करे। उस तों बाद जिहड़े रहि जांदे ने जिहड़े उहनां दे एलिजिबल बंदे नहीं हैगे बेचारे, जां उहनां ने उमरां लांघियां, जां उहनां दा एज फैक्टर उत्थे इफेक्ट कर गया, अप्रेज हो गए, ता उहनां नूं बाद जिहड़े भर्ती तों बाद जिहड़े बंदे रहि जांदे आ उहनां वास्ते सरकार सोच सकदी आ। असीं उहनां नूं अपने वल्लों भी अपील करदे आ कि उहनां बारे उह जरूर सोचण। बिल्कुल, ये बलविंदर ने हैशटैग ला के गल कही हैगी आ, इंपोर्टेंट गल आ। मतलब तुसीं मेरी गल नूं होर क्लीयर कर दिता, ये वधिया हो गया। और पंजाब नवां नूं मैं आखांगा कि जे इस तरह दी सच्चियां सुच्चियां गल्लां सुणनियां ने और तड़क भड़क वालियां गल्लां तों दूर रहण वाले हो, तो पंजाब नवां नूं जरूर सबसक्राइब करो। और असीं खास करके इस वेले इस तबके की तर्जमानी करने की कोशिश कर रहे हैं जो विद्या के नाल जुड़े हुए हैं, खास करके विद्या देने वाले ते विद्या लेने वाले। और जो सिस्टम का शोषण IAS PCS वाले ने बैठ के किया होया और नेतावां की अनपढ़ता का फायदा उठा के ये लोगों को तंग किया होया, उसको दुरुस्त करने में असं जिन्नी रोशनी को वड्डी कर सकांगे उहदे ते असीं कदे भी पिछे नहीं हटांगे। हाँ जी बलविंदर, थोड़ी गल चो एक होर गल निकल आई ते जिहड़े असीं जिहड़ी असी मतलब गैस्ट फैकल्टी आ सरकारी कॉलेजां दे विच भी आ, वह प्राइवेट दे विच भी आ, वह यूनिवर्सिटी के कॉलेजों में भी आ, ये सारे ही नैट का टैसट दे के आए हैं, क्लीयर करके फिर ज्वाइन किया इन्होंने। उन्होंने उस टैसट तो की प्रॉब्लम सी कि उन्होंने ज्वाइन नहीं करवाया गया, जां उन्होंने सीधा एक टैसट तो बाद फिर टैसट तो बाद हुण नवां टैसट आ गया कि एक प्री टैसट होगा, एक फिर दूजा होगा मेन टैसट होगा। ये पहला मतलब IAS PCS हुंदा सी, मतलब ये की सारे DC बन लगे, इन्ने टेस्ट देने, इन्नी मतलब परीक्षा लैनी, देना की आ, मतलब ये सारे साडे जवाकां नूं उन्हां दा टाइम वेस्ट हो रहा। जे असी ICU च पए होईए तां एक घंटे का की मुल हुंदा असी चंगी तरह समझ सकदे आ। ते ये टेस्टां की तैयारी करन वास्ते, पेपर देन वास्ते किन्ना खर्चा हुंदा, किन्नी जिंदगी लगदी हैगी, तां उहनूं सरकार नूं देखना चाहीदा कि बार बार टेस्टां तों ग्रेज करना चाहीदा, तां कि साडा जिहड़ा यूथ आ घट्टो घट्ट स्टेबल रह के उन्हां नूं सिद्धियां मतलब जिहड़ियां हैगियां नौकरियां देनियां चाहीदियां हैगियां। उन्हां साडा टेस्ट हो गया सी नैट दा, ਉਹੀ ਨੈੱਟ ਦਾ ਟੈਸਟ ਹੋਣਾ, ਇਹੀ ਨੈੱਟ ਦਾ ਟੈਸਟ ਹੋਣਾ, ਫਿਰ ਨੈੱਟ ਦਾ ਟੈਸਟ ਲੈ ਲਓ, ਕਿ ਟੈਸਟ ਹੀ ਲੈਣੇ ਆ। ਜੇ ਉਹ ਟੈਸਟ ਨਹੀਂ ਅਪਰੂਵਡ, ਉਹ UGC ਤੋਂ ਅਪਰੂਵਡ ਟੈਸਟ ਹੈਗਾ, ਉਹ ਅਸੀਂ ਪਾਸ ਕੀਤਾ, ਕੀ ਪ੍ਰੋਬਲਮ ਆ ਉਹਦੇ ਤੋਂ ਜਿਹੜਾ ਉਹ ਨਹੀਂ ਮੰਨਿਆ ਗਿਆ ਕਿ ਦੁਬਾਰੇ ਲੈਣਾ ਪੈ ਗਿਆ। ਇਹ ਬਹੁਤ ਸਾਰੇ ਸ਼ੰਕੇ ਆ, ਇਹ ਮਤਲਬ ਪੜ੍ਹਿਆ ਲਿਖਿਆ ਵਰਗ ਨੂੰ ਸਮਝ ਆਉਂਦੇ ਆ, ਪਤਾ ਸਰਕਾਰ ਨੂੰ ਵੀ ਆ, ਕਿਰਪਾ ਕਰਕੇ ਐਵੇਂ ਨਾ ਕਰੇ, ਉਹੀ ਟੈਸਟ ਇੱਕ ਜੈਨੂਅਨ ਢੰਗ ਨਾਲ ਭਰਤੀਆਂ ਕਰੇ, ਕੰਟੀਨਿਊ ਭਰਤੀਆਂ ਕਰੇ, ਪਹਿਲਾਂ 20 ਵਾਲੇ ਭਰਤੀਆਂ ਕਰ ਲਏ, ਫਿਰ 21 ਵਾਲੇ ਕਰ ਲਏ, 22 ਵਾਲੇ ਕਰ ਲਏ, ਜਿਹੜਾ ਸਟੇਟਸ ਹੋਣਾ ਚਾਹੀਦਾ। ਪਰ ਐਵੇਂ ਨਹੀਂ ਕਰਦੀਆਂ ਸਰਕਾਰਾਂ। ਸਾਨੂੰ ਇਹਨਾਂ ਗੱਲਾਂ ਦਾ, ਸਾਨੂੰ ਆਮ ਜਨਤਾ ਨੂੰ, ਸਾਡੇ ਦਰਸ਼ਕਾਂ ਨੂੰ, ਸਾਡੇ ਪੜ੍ਹੇ ਲਿਖੇ ਵਰਗ ਨੂੰ ਜ਼ਰੂਰ ਦੁੱਖ ਔਰ ਭਰੇ ਮਨ ਨਾਲ ਕਹਿਣਾ ਪੈ ਰਿਹਾ ਕਿ ਸਾਨੂੰ ਪੰਜਾਬ ਦੇ ਲੋਕਾਂ ਨੂੰ ਤੇ ਪੰਜਾਬ ਦੇ ਜਵਾਨੀ ਨੂੰ, ਜਿਹਨੂੰ ਖੁਸ਼ਹਾਲ ਮੰਨਿਆ ਜਾਂਦਾ ਸੀ, ਵੱਡੇ ਦਿਲਾਂ ਵਾਲੇ ਮੰਨਿਆ ਜਾਂਦਾ ਸੀ, ਉਹ ਕਿਤੇ ਨਾ ਕਿਤੇ ਇਹਨਾਂ ਆਰਥਿਕ ਨੀਤੀਆਂ ਜਿਹੜੀਆਂ ਜੋਬ ਦੀਆਂ ਨੀਤੀਆਂ ਤੋਂ ਤੰਗ ਹੋ ਗਏ, ਕਿਤੇ ਕਿਤੇ ਨਾ ਮਤਲਬ ਦਿਲ ਭੀੜੇ ਕਰਨ ਲੱਗ ਗਏ। ਤੇ ਇਹ ਸਾਡੇ ਪੰਜਾਬ ਦੀ ਹੋਂਦ ਨੂੰ ਵੀ ਖਤਰਾ, ਸਾਡੇ ਫਿਊਚਰ ਨੂੰ ਵੀ ਖਤਰਾ, ਤੇ ਉਹ ਦਾਨ ਦੇਣ ਵਾਲਾ ਪੰਜਾਬ ਕਿਤੇ ਨਾ ਕਿਤੇ ਮਤਲਬ ਜਿਹੜਾ ਹੈਗਾ ਅਰਥ ਜਿਹੜੇ ਉਹਦੇ ਸੁੰਗੜਦੇ ਨਜ਼ਰ ਆਉਂਦੇ ਸਾਨੂੰ।
ਤੇ ਸਾਨੂੰ ਬਹੁਤ ਖੁਸ਼ੀ ਹੋਈ ਪੰਜਾਬਨਾਮਾ ਤੋਂ, ਸਾਨੂੰ ਟਾਈਮ ਦਿੱਤਾ, ਆਪਣਾ ਕੀਮਤੀ ਵਕਤ ਦਿੱਤਾ, ਤੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਤੇ ਨਹੀਂ ਨਹੀਂ ਹੱਕ ਸੱਚ ਦੀ ਗੱਲ ਦੇ ਲਈ ਹਮੇਸ਼ਾ ਅਸੀਂ ਖੜੇ ਹੈਗੇ ਹਾਂ, ਕੋਈ ਸ਼ੱਕ ਨਹੀਂ। ਔਰ ਇਸ ਵੇਲੇ ਜੇ ਪੰਜਾਬ ਦੀ ਜਵਾਨੀ ਦੀ ਤਰਜਮਾਨੀ ਕਰਨਾ ਜੇ ਅਸੀਂ ਜ਼ਿੰਮੇਵਾਰੀ ਨਹੀਂ ਸਮਝਾਂਗੇ ਤਾਂ ਹੋਰ ਕੌਣ ਕਰੇਗਾ, ਕਿਉਂਕਿ ਸਟ੍ਰੀਮਲਾਈਨ ਮੀਡੀਆ ਜੋ ਮੇਨ ਸਟ੍ਰੀਮ ਮੀਡੀਆ ਹੈਗਾ ਉਹਨਾਂ ਨੂੰ ਤਾਂ ਸਿਰਫ ਬ੍ਰੇਕਿੰਗ ਤੋਂ ਹੀ ਵੇਲ ਨਹੀਂ ਹੈਗੀ, ਔਰ ਤਿੰਨ ਤਿੰਨ ਦਿਨ ਪੁਰਾਣੀ ਵੀ ਬ੍ਰੇਕਿੰਗ ਚਲਾਈ ਜਾਂਦੇ ਨੇ ਕਈ ਚੈਨਲ ਤੁਸੀਂ ਦੇਖੋਗੇ। ਪਰ ਇਸ ਵੇਲੇ ਪੰਜਾਬ ਦੀ ਬੇਰੁਜ਼ਗਾਰੀ ਦਾ ਇੱਕ ਵੱਡਾ ਕਾਰਨ ਇਹ ਵੀ ਹੋ ਜਾਂਦਾ ਕਿਉਂਕਿ ਉੱਥੇ ਪੂਰੇ ਟੀਚਰ ਨਹੀਂ ਹੈਗੇ, ਔਰ ਜੇ ਟੀਚਰ ਹੋ ਗਏ ਉਹ ਤਾਂ ਆਪਣਾ ਖੁਦ ਦਾ ਫਿਊਚਰ ਨਹੀਂ ਸੇਫ ਹੈਗਾ, ਉਹ ਦੂਸਰੇ ਦਾ ਫਿਊਚਰ ਕਿੱਥੋਂ ਸੇਫ ਕਰਨ ਦੀ ਸੋਚਣਗੇ। ਸੋ ਸਰਕਾਰ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਬਹੁਤ ਵੱਡੀ ਸੋਚ ਲੈ ਕੇ ਔਰ ਬਹੁਤ ਖੁੱਲ੍ਹਾ ਦਿਲ ਲੈ ਕੇ ਇਹਨੂੰ ਮੁਸ਼ਕਿਲ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਇਹਦਾ ਸੋਲਿਊਸ਼ਨ ਕਰਨਾ ਪਏਗਾ, ਨਹੀਂ ਤਾਂ ਬਹੁਤ ਵੱਡੇ ਨੁਕਸਾਨ ਸਰਕਾਰਾਂ ਨੂੰ ਵੀ ਝੱਲਣੇ ਪੈਣਗੇ ਔਰ ਪਾਰਟੀਆਂ ਨੂੰ ਤਾਂ ਝੱਲਣੇ ਹੀ ਪੈਣਗੇ। ਗੁਰਮਿੰਦਰ ਸਮਦ ਇੱਥੇ ਸਾਈਨ ਆਫ ਕਰਦੇ ਨੇ, ਅੱਜ ਦੇ ਪ੍ਰੋਗਰਾਮ ਨੂੰ ਵਿਰਾਮ ਦਿੰਦੇ ਨੇ, ਕੱਲ ਨੂੰ ਅਸੀਂ ਫਿਰ ਇੱਕ ਇੰਪੋਰਟੈਂਟ ਸ਼ਖਸ ਨੂੰ ਲੈ ਕੇ ਇਸੇ ਤਰੀਕੇ ਨਾਲ ਫਿਲਹਾਲ ਅਧਿਆਪਕਾਂ ਦੀ ਤਰਜਮਾਨੀ ਕਰਦੇ ਹਾਂ, ਇੱਕ ਹੋਰ ਨਵੇਂ ਸ਼ਖਸ ਨੂੰ, ਨਵੇਂ ਨੇਤਾ ਨੂੰ, ਨਵੇਂ ਬੋਲ ਨੂੰ, ਨਵੇਂ ਹੱਕ ਨੂੰ, ਹੱਕ ਦੀ ਆਵਾਜ਼ ਨੂੰ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਬਣੇ ਰਹੋ ਪੰਜਾਬ ਨਾਮ ਦੇ ਨਾਲ। ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਤਿ ਸ਼੍ਰੀ ਅਕਾਲ।